कांच के भागों में जख्मों को भिड़ो। ये शेर नहीं सागर मेरे दर्द के टुकड़े, ये शेर नहीं सागर मेरे दर्द के टुकड़े हैं, हम कांच के भागों में जख्मों को भिड़ो। जो कुछ मैं महसूस किया इन्होंने दिनों के जिन्ना भी जो भी मेरे अंदर से, मैंने साढ़े बाहर के प्रमोटर ने कहा यार कुछ इस तरह का वो करना है, मैं कह यार की करना है, कहता जी तुसी माफी नहीं दी। मैं फिर माफी किस गल की, कहते जोड़ा होया सी वो कांड होया सी वैंकूवर की स्टेज पर होया। मैं क्या वैंकूवर की स्टेज पर जो भी होया सी वो मैं उन्होंने हाथ जोड़ता रहा, वो मेरे अगे मुर्दा बात करवाते रहे, वो मेरे अगे जदों ये वड्डी उंगल दिखाउण लगे जिहड़ी खतरनाक, फिर मेरे मुँह चो निकलिया कुछ, हालांकि गाल नहीं सी, पत्ती नूं गाल नहीं कहिंदे, मामा ने पत्ती हमेशा बच्चियां नूं दित्ती है जदों चलूने लड़दे, पत्ती जिहड़े पत्ती नूं समझणगा वो पंजाबी तो कंगा। सब तो पहला बहुत बहुत थोड़ा सा मेरे दिमाग धनबाद इस करके क्योंकि थोड़ी बदौलत ये गुरदास अजे तक जीवित है, दुनिया के जिते जिते भी थोड़े प्यारे सरकारे और साढ़े चौंक वाले बैठे भी थोड़िया अखों की बदौलत कैमरे की अख के पीछे थोड़ी अख है जी लोगों तक सामने पहुँचाई है, यही जिंदा रखती है, यही एक आर्टिस्ट की खुराक है कि वो काम लोग उन्होंने काम लोगों तक पहुँचे और काम के लोगों तक पहुँचने का जरिए सिर्फ माध्यम नहीं है कि तुम सा माध्यम है और मैं इस करके बोला बहुत बहुत माफ कर रहा। बाकी जो गल साउंड ऑफ सॉइल के उत्ते जो काम किया है जतेंद्र शाह जी और प्रोडक्शन साइन प्रोडक्शन और उनके स्पीड रैकर्स की तरफ ये पेंट मेरा ख्याल दो तरीक या तीन तरीक तीन तरीक पेश हो गई, मगर उसका एक सॉन्ग आ चुके ऑलरेडी, मगर बाकी नौ दे नौ जोड़े गीत है उस दिन कुछ पूछना चाहते हो मैं तो मतलब इन्ना ही है कि तुम मेरे लिए बहुत कुछ मिलता है, मैं तो उसका ही धन्यवाद करने वास्ते है। अब जो कुछ भी इन्होंने दिन चल रहा है जो कुछ देख रहे हो मैं लगे मेरी अखा भिज जाती अपने आप ही भिज जाती यार, मैं इन्ना प्यार कर बड़े बैठे मेरे एनर्जी लैवल किसी होर जगह पर पहुँच जाते, मैं तो जिंदगी खड़कन लग जाती आर्टिस्ट जो तक कोई पहचान जो हट जाते हैं डिप्रैशन पैदा होता है, वो डिप्रैशन खतरनाक होता है किसी भी आर्टिस्ट का किसी भी कलाकार का किसी भी अदाकार जो उसको दिखना बंद हो जाता है लोगों तक पहुँचना बंद हो जाता है तो उसकी जीवन की जी धारा है वो स्लो हो जाती। सो मेरी जीवन धारा में तुम ऐसा एनर्जेटिक बनाया मैं तो सारे का इस करके बहुत बहुत धन्यवाद करता हमेशा करता रहा क्योंकि मेरी पहली जी पहुँच जी वो दूरदर्शन दूरदर्शन की बदौलत
ਇਹ ਵੀ ਦੂਰਦਰਸ਼ਨ ਹੀ ਹੈ, ਗੱਲ ਕੈਮਰੇ ਦੀ, ਗੱਲ ਟੈਲੀਵਿਜ਼ਨ 'ਤੇ ਚੱਲਣ ਵਾਲੀ ਚੀਜ਼ ਦੀ, ਜਾਂ ਅੱਜ ਕੱਲ੍ਹ ਆਉਣ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਹੈ, ਪਰ ਮੇਰੀ ਉਸ ਨਮਸਕਾਰ ਨੂੰ, ਉਸ ਦੂਰਦਰਸ਼ਨ ਨੂੰ ਪ੍ਰਣਾਮ ਕਰਦੇ ਹੋਏ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਣਾਮ ਕਰਦਾ ਇਸ ਕਰਕੇ, ਕਿਉਂਕਿ ਮੇਰਾ ਸ਼ੁਰੂਆਤ ਵੀ ਮੈਨੂੰ, ਮੈਂ ਕਿਉਂਕਿ ਲੋਕ ਸੁਣਦੇ ਆ, ਗੀਤ ਸੁਣਦੇ ਆ, ਮਗਰ ਜਦੋਂ ਲੋਕਾਂ ਨੇ ਗੀਤ ਦੇਖਣੇ ਸ਼ੁਰੂ ਕੀਤੇ ਉਦੋਂ ਗੁਰਦਾਸ ਪਹਿਚਾਣ, ਔਰ ਹੁਣ ਵੀ ਪਹਿਚਾਣ ਇਸੇ ਵੀ ਬੁਲਾਉ, ਜਦੋਂ ਤੱਕ ਮੈਂ ਇਸ ਤੋਂ ਦਿਸ ਰਿਹਾ ਤਾਂ ਮੈਨੂੰ ਲੱਗਿਆ ਕਿ ਮੇਰਾ ਮਤਲਬ ਮੈਂ ਕਿਤੇ ਅਧੂਰ ਹੈ, ਮੇਰੀ ਪਹੁੰਚ ਨਹੀਂ ਉੱਥੇ, ਕਿ ਮੈਂ ਉਹ ਚੀਜ਼, ਕਿਉਂਕਿ ਮੇਰਾ ਹਰ ਚੀਜ਼ ਜਿਹੜਾ ਆਉਂਦਾ ਸੀਗਾ ਉਹ ਜਦੋਂ ਦੂਰਦਰਸ਼ਨ 'ਤੇ ਆਉਂਦਾ ਸੀ ਉਹੀ ਹੀ ਹੁੰਦਾ ਸੀ, ਅਤੇ ਜਦੋਂ ਮੈਂ ਉਹ ਦੂਰਦਰਸ਼ਨ ਤੋਂ ਜਾਂ ਕੈਮਰੇ ਦੀ ਅੱਖ ਤੋਂ ਓਹਲੇ ਹੋਣਾ ਸ਼ੁਰੂ ਹੋਇਆ, ਮੇਰੀ ਉਹੀ ਚੀਜ਼ ਮੇਰੇ ਲਈ ਉਹ ਮਾਈਨਸ, ਮੈਂ ਚਾਹੁੰਦਾ ਹੁੰਦਾ ਸੀ ਹਮੇਸ਼ਾ ਕਿ ਯਾਰ ਇਹ ਗੀਤ ਰਿਕਾਰਡ ਕਰਨਾ ਹੈ, ਪਿਕਚਰਾਈਜ਼ ਕਰਨਾ, ਉਹ ਚੀਜ਼ਾਂ ਥੋੜ੍ਹੀਆਂ ਜਾਂ ਕਈ ਲੱਗਦਾ ਉਹ ਨਹੀਂ ਪਾਈਆਂ, ਜਾਂ ਉਦੋਂ ਤੱਕ ਜਦੋਂ ਵੀ ਮੈਨੂੰ ਦੂਰਦਰਸ਼ਨ ਨੇ ਯਾਦ ਕੀਤਾ, ਹੁਣ ਵੀ ਮੈਨੂੰ ਇਹ ਯਾਦ ਕਰ ਲੈਣ ਕਿ ਮੈਂ ਆਪਣੇ ਉਹ ਮੱਕੇ ਮਦੀਨੇ ਦੀ ਜ਼ਿਆਰਤ ਕਰਨ ਲਈ, ਉੱਥੇ ਆਦਰੇ ਲਾਉਣ ਲਈ ਜ਼ਿਆਰਤ ਕਰਨ ਲਈ ਬਹੁਤ ਜਦੋਂ ਔਰ ਤਹਿ ਦਿਲ ਤੋਂ ਪਹੁੰਚ ਗਿਆ ਜੀ, ਬਸ ਥੈਂਕ ਯੂ। ਤੁਸੀਂ ਮੇਰੇ ਤੇ ਹਮੇਸ਼ਾ ਯਕੀਨ ਰੱਖੋ, ਔਰ ਮੈਨੂੰ ਉਮੀਦ ਰੱਖੋ ਕਿ ਗੁਰਦਾਸ ਜਦੋਂ ਵੀ ਕੁਛ ਕਰੇਗਾ, ਕੁਛ ਅੱਛਾ ਕਰੇਗਾ, ਮੈਂ ਉਸ ਉਮੀਦ 'ਤੇ ਖਰਾ ਉਤਰਨ ਲਈ ਹਮੇਸ਼ਾ ਤਿਆਰ ਹਾਂ, ਔਰ ਹਮੇਸ਼ਾ ਤਿਆਰ ਵਰਗ ਤਿਆਰ ਰਿਹਾ, ਔਰ ਇਸ ਕਰਕੇ ਮੈਂ ਕੋਈ ਆਪਣੇ ਆਪ ਨੂੰ ਜ਼ਿਕਰ ਕਰਨਾ ਨਹੀਂ ਚਾਹੁੰਦਾ ਕਿ ਮੈਂ ਕੀ ਕਰ, ਮੈਂ ਕਰਕੇ ਦੱਸਣਾ ਨਹੀਂ ਚਾਹੁੰਦਾ, ਮੇਰਾ ਕੰਮ ਜਦੋਂ ਵੀ ਆਏਗਾ ਤੁਹਾਡੇ ਸਾਹਮਣੇ ਨਵਰਤਨ ਹੈ, ਮਾਲਾ ਪਰੋਈ ਹੈ, ਮਾਲਾ ਜਦੋਂ ਦਿਲ ਤੋਂ ਕੋਈ ਚੀਜ਼ ਇਹ ਹਮ ਕਾਂਚ ਕੇ ਥਾ ਹੋਵੇ, ਜ਼ਖਮੋ ਕੋ ਵੀ ਹੋਵੇ, ਕਾਂਚ ਕੇ ਭਾਗੋਂ ਵੀ ਜ਼ਖਮੋਂ ਕੋ ਵੀ ਹੋਵੇ, ਯੇ ਸ਼ੇਰ ਨਹੀਂ ਸਾਗਰ ਮੇਰੇ ਦਰਦ ਕੇ ਟੁਕੜੇ ਹੈ, ਯੇ ਸ਼ੇਰ ਨਹੀਂ ਸਾਗਰ ਮੇਰੇ ਦਰਦ ਕੇ ਟੁਕੜੇ ਹੈ, ਹਮ ਕਾਂਚ ਕੇ ਭਾਗੋਂ ਮੇ ਜ਼ਖਮੋਂ ਕੋ ਵੀ ਹੋਵੇ, ਸੋ ਹੀ ਹੈ ਮਾਲਾ ਬਣਾਈਏ, ਬਸ ਕੋਈ ਦਸਮਾ ਹੋਵੇ, ਪਰ ਮਿੱਟੀ ਨੂੰ ਹਮੇਸ਼ਾ, ਕਿਉਂਕਿ ਜਦੋਂ ਮਿੱਟੀ ਛੱਡਦੀ ਤੇ ਫਿਰ ਮਿੱਟੀ, ਜਦ ਮਿੱਟੀ ਨੇ ਮਿੱਟੀ ਛੱਡੀ ਸਾਡੇ ਘਰ ਵਿੱਚ ਟੁਕੜ ਮਕਾਨ, ਮੈਂ ਮਿੱਟੀ ਮੇਰੀ ਜ਼ਾਤ ਦੀ ਮਿੱਟੀ ਮੇਰੇ ਘਰ ਮਿੱਟੀ ਦਾ ਪਾਣਾ, ਮਾਂ ਮੇਰੀ ਨੇ ਮਿੱਟੀ ਜੰਮੀ ਮੇਰਾ ਬਾਬਲ ਮਿੱਟੀ ਖਾਣਾ, ਮਿੱਟੀ ਜੰਮੀ ਖੁਸ਼ੀ ਮਨਾਏ ਮੇਰਾ ਨਾਂ ਰੱਖਿਆ ਮਰ ਜਾਣਾ, ਜਦ ਮਿੱਟੀ ਨੇ ਮਿੱਟੀ ਛੱਡੀ ਸਾਡੇ ਕੋਲ ਬਹਿਣ ਮਕਾਨ, ਇਹ ਮਿੱਟੀ ਦੇ ਵਾਰ ਆ, ਸੋ ਹਮੇਸ਼ਾ ਇਹੀ ਹੈ, ਔਰ ਇਹਦੇ ਵਿੱਚ ਗੀਤ ਹੈ ਉਹ ਵੀ ਇਸੇ ਤਰ੍ਹਾਂ ਹੀ ਹੈ ਕਿ ਜਿਹੜੇ ਲੋਕ ਇਸ ਜ਼ਿੰਦਗੀ ਤੋਂ ਕਰੋਨਾ ਕਾਲ ਦੇ ਵਿੱਚ ਜਾਂ ਜਿਸ ਤਰ੍ਹਾਂ ਦੇ ਵੀ ਮਾਹੌਲ ਦੇ ਵਿੱਚ ਲੋਕ ਚਲੇ ਗਏ, ਕਿਸੇ ਦਾ ਕੋਈ ਧੀ ਪੁੱਤਰ ਚਲਾ ਗਿਆ, ਕਿਸੇ ਦੀ ਮਾਂ ਭੈਣ ਜਾਂ ਕਿਸੇ ਦੇ ਬਾਪ ਸਿਰ ਕੁਸਾਏ ਹੋ ਗਏ, ਉਹਨਾਂ ਵਾਸਤੇ ਗੀਤ ਲਿਖਿਆ ਹੈ ਕਿ ਪੰਛੀ ਉੱਡ ਗਏ ਨੇ, ਜਿਹੜੇ ਲੋਕ ਨਾਸ ਪੈ ਗਏ,
ਮੈਂ ਸਾਰੇ ਦੇਖੇ, ਮੈਂ ਸਾਰਿਆਂ ਨੂੰ ਦੇਖ ਕੇ ਵਾਚ ਕਰਦਾ। ਤੁਸੀਂ ਕਿਹਾ ਜ਼ਮਾਨਾ ਬਦਲ ਗਿਆ, ਪਰ ਗੁਰਦਾਸ ਮਰ ਜਾਣਾ ਮਾਂ ਨੇ। ਉੱਥੇ ਤਰ੍ਹਾਂ ਖੜ੍ਹੇ ਹਾਂ, ਅਡੋਲ ਖੜ੍ਹੇ ਹਾਂ, ਆਪਣੇ ਕਲਚਰ ਦੀ ਗੱਲ ਕਰ ਲਈ, ਆਪਣੀ ਮਿੱਟੀ ਦੀ ਗੱਲ ਕਰ ਲਈ, ਆਪਣੇ ਲੋਕਾਂ ਦੀ ਗੱਲ ਕਰ ਲਈ, ਉਹਨਾਂ ਦੇ ਦਿਲਾਂ ਤੱਕ ਪਹੁੰਚ ਲਈ, ਤਾਂ ਕਿ ਉਹਨਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਖੁਸ਼ ਕੀਤਾ ਜਾ ਸਕੇ, ਕੀਤਾ ਜਾ ਸਕੇ, ਉਹਨਾਂ ਦੇ ਦਰਦ ਨੂੰ ਆਪਣੇ ਦਰਦ ਬਿਆਨ ਕਰਕੇ, ਗੀਤਾਂ ਦੇ ਜ਼ਰੀਏ ਬਿਆਨ ਕਰਕੇ ਉਹਨਾਂ ਦਾ ਦਰਦ ਘਟਾਇਆ ਜਾ ਸਕੇ। ਉਹਨਾਂ ਦੇ ਨਾਲ ਖੜ੍ਹੇ ਹੋ ਕੇ ਉਹਨਾਂ ਨੂੰ ਦੱਸੀਏ ਕਿ ਨਹੀਂ, ਬੁਰੇ ਦਿਨ ਲੋਕ ਨਹੀਂ ਰਹਿੰਦੇ, ਚਿੰਤਾ ਨਾ ਕਰੀ ਯਾਰ ਦੋਸਤ, ਚਿੰਤਾ ਚਿਖਾ ਸਮਾਨ ਹੁੰਦੀ, ਸ਼ੁਭ ਚਿੰਤਕ ਕਹਿੰਦੇ, ਚਿੰਤਾ ਨਾ ਕਰੀ ਯਾਰ ਦੋਸਤ। ਮਾਂ ਲਈ ਤਾਂ ਸਾਰੇ ਬੱਚੇ ਪਿਆਰੇ ਹੁੰਦੇ, ਪਰ ਲੋਕ ਦੱਸਦੇ ਹਨ ਇੱਕ ਬੱਚਾ ਸ਼ਰਾਰਤੀ ਹੈ ਬਹੁਤ, ਇੱਕ ਬੰਦਾ ਬਹੁਤ ਸੰਗੀਤ ਹੈ, ਬੱਚਾ ਬਹੁਤ ਸੰਗੀਤ ਹੈ, ਇੱਕ ਬੱਚਾ ਬਿਲਕੁਲ ਬੋਲਦੇ ਨਹੀਂ, ਲਹੂ ਵਰ ਗਿਆ, ਉਹ ਸਾਰੇ ਮਤਲਬ ਗੀਤਾਂ ਦੀ ਤਸਵੀਰ ਆਪਣੀ, ਪਰ ਹੈ ਅੱਛੇ ਸਾਰੇ ਜਿਹੜੇ ਜਿੰਨੇ ਵੀ ਹੈ, ਨੌ ਗੀਤ ਹੈ ਇਹਦੇ 'ਚ, ਉਹ ਗੀਤ ਹੈ ਕਵਾਲੀ ਰੂਪ ਦੇ ਵਿੱਚ ਹੈ, ਦੇਖ ਲੈ ਲਾ ਤੇਰੇ ਮਜ਼ਬੂਤ ਦਾ ਕਲੇਜ਼ਾ ਕਿਆ, ਖਾਕ ਮੇਂ ਮਿਲ ਕੇ ਵੀ ਅਭੀ ਕਹਿਤਾ ਤੇਰਾ ਕਿਆ, ਮੈਂ ਤੋ ਤੇਰੀ ਮਸਤ ਨਿਗਾਹ ਹੀ ਕੇ ਮਜ਼ੇ ਲੈਂਦਾ ਹਾਂ, ਵਰਨਾ ਸਾਖੀ ਤੇਰੇ ਨਾਲ ਕੰਮ ਕਰ। ਮੈਂ ਬਹੁਤ ਪਹਿਲਾਂ, ਮੇਰਾ ਖਿਆਲ ਹੈ 35 ਈਅਰਸ, ਇਸ ਤੋਂ ਵੀ ਪਹਿਲਾਂ ਦੀ ਗੱਲ, ਜਦੋਂ ਅਸੀਂ ਕਵਾਲੀ ਸੁਣ ਜਾਇਆ ਕਰਦੇ ਸੀਗੇ ਮਾਲ ਰੋਡ ਤੋਂ, ਮਾਲਵਾ ਰੋਡ ਜਿਹੜੀ ਮਾਲ ਰੋਡ ਹੈ ਪਟਿਆਲਾ ਦੇ ਵਿੱਚ, ਬਾਬਾ ਪੀਰ ਰੋਡ ਸ਼ਰਮੀ, ਤਾਂ ਫਿਰ ਸਾਨੂੰ ਆਦਤ ਹੁੰਦੀ ਮਤਲਬ ਵੀ ਕੁਛ ਕੁਛ ਨਾ ਕੁਛ ਨਾ ਕੋਈ ਜਿਹੜਾ ਗਾ ਰਹੇ ਹਾਂ, ਅਸੀਂ ਨੋਟ ਕਰੀ, ਇੱਕ ਦੋ ਵਾਰੀ ਕਾਪੀਆਂ ਲੈ ਕੇ ਗਏ, ਉਹਨਾਂ ਨੇ ਜਦੋਂ ਸ਼ੇਅਰ ਸੁਣਾਉਣੀ ਸ਼ੁਰੂ ਕੀਤੀ ਸਾਡੇ ਤੇ ਕਾਪੀਆਂ ਬੰਦ ਕਰ, ਫਿਰ ਅਸੀਂ ਫਿਰ ਕੰਬਲ ਲੈ ਕੇ ਜਾਣਾ ਸ਼ੁਰੂ ਕਰਤਾ, ਫਿਰ ਕੰਬਲ ਦੇ ਵਿੱਚ ਲਿਖਣਾ ਸ਼ੁਰੂ ਕਰਤਾ, ਉਹ ਜਿੰਨਾ ਕੁ ਸਹਿਜ ਦੇ ਵਿੱਚ ਲਿਖਿਆ ਗਿਆ ਸਰ, ਉਹ ਮੈਂ ਚਾਹੁੰਦਾ ਸੀਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਉਹ ਗੱਲ ਪਤਾ ਲੱਗੇ ਕਿ ਇਹ ਪੁਰਾਣੇ ਲੋਕ ਸ਼ਾਇਰ ਜਿਹੜੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਆਪਣੇ ਜਿਸਦਾ, ਕਿਉਂ ਸਿੱਧੀ ਮਾਰਫਤ ਬਣ ਜਾਂਦੀ ਸੀ, ਦੁਨੀਆਦਾਰੀ ਦੀ ਨਹੀਂ ਸੀ, ਵਾਰਸ ਸ਼ਾਹ ਹਕੀਕਤ ਦੀ ਲੈਣ ਦਰਜ਼ ਮਜ਼ਾ ਚੱਕ ਕੇ ਨੂੰ ਮਜ਼ਾ ਸੀ, ਉਹ ਇਸ਼ਕ ਮਜ਼ਾਜ਼ੀ ਅਤੇ ਇਸ਼ਕ ਹਕੀਕੀ ਦੇ ਇਕੱਠੇ ਹੀ, ਬਸ ਮਜ਼ਾਜ਼ੀ ਦੇ ਵਿੱਚੋਂ ਇਸ਼ਕ ਹਕੀਕੀ ਦਾ ਪਤਾ, ਜਿਹਨੇ ਮਜ਼ਾਜ਼ੀ ਨਹੀਂ ਕੀਤਾ ਉਹਨੂੰ ਹਕੀਕੀ ਦਾ ਵੀ ਨਹੀਂ ਪਤਾ, ਜਿਹਨੂੰ ਦਰਦ ਦਾ ਨਹੀਂ ਪਤਾ, ਜਿਹਨੂੰ ਵਿਛੋੜੇ ਦਾ ਹੀ ਨਹੀਂ ਪਤਾ, ਉਹ ਉਸਦੇ ਹਕੀਕੀ ਦੇ ਨਾਲ ਉਸ ਵਿਛੋੜੇ ਦੀ ਤਾਂ ਨਹੀਂ ਪਤਾ ਕਰ ਸਕਦਾ। ਇਸ ਦੇ ਵਿੱਚੋਂ ਜਿਹੜਾ ਗੀਤ ਸੀਗਾ ਜਿਹੜਾ ਪੰਛੀ, ਮੇਰੇ ਬਾਪੂ ਜੀ ਉਸ ਵੇਲੇ ਸੰਪੂਰਨ
ਮੈਂ ਅਹਿਮਦਾਬਾਦ ਤੋਂ ਫਲਾਈਟ ਫੜ ਲਈ ਸੀ ਅਤੇ ਪ੍ਰੋਗਰਾਮ ਸੀਗਾ ਉਹਨਾਂ ਦਾ, ਤਾਂ ਮੈਂ ਇਸ ਬੈਠਾ ਜਾਲੀ ਵਿੱਚ ਹੀ ਮੈਨੂੰ ਦੱਸ ਰਿਹਾ ਕਿ ਵਿਹਾਰ ਹੋ ਰਿਹਾ ਅਤੇ ਵਿਹਾਰ ਇਹ ਵੀ ਬਿਲਕੁਲ ਪੰਛੀ ਦੀ ਤਰ੍ਹਾਂ ਉਡਾਣ, ਪੰਛੀ ਨੂੰ ਵੇਖ ਕੇ ਬਣਾਇਆ, ਪੰਛੀ ਉੱਡ ਗਏ, ਪੰਛੀ ਉੱਡ ਗਏ ਮਤਲਬ ਅੰਦਰ ਉਹ ਚੀਜ਼ ਵਸ ਗਈ, ਪੰਛੀ ਉੱਡ ਗਏ ਨੇ ਉੱਡ ਕੇ ਮਾਰ ਉਡਾ ਰਹੀ ਪੰਛੀ ਉੱਡ ਗਏ ਸਾਡੀ ਰਹਿ ਗਈ ਚੋਰ ਕੇ ਲਾ ਗਈ ਪੰਛੀ ਅਤੇ ਉਸ ਵੇਲੇ ਦੀਆਂ ਲਾਈਨਾਂ ਦੇਖੀਆਂ ਪਰ ਸੰਪੂਰਨ ਹੋਣ ਹੁਣ ਜਾ ਕੇ ਕੰਪਲੀਟ ਹੁੰਦਾ। ਸ਼ਰਮਾ ਜੀ ਨੇ ਤਾਂ ਸੁਣਿਆ ਆ, ਤੋ ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਰੰਗ ਬਿਰੰਗੀਆਂ ਯਾਦਾਂ ਛੱਡ ਕੇ, ਰੰਗ ਬਿਰੰਗੀਆਂ ਯਾਦਾਂ ਛੱਡ ਕੇ, ਦਿਲਕਦੀਆਂ ਫਰਿਆਦਾਂ ਛੱਡ ਕੇ, ਉੱਡ ਗਏ ਮਾਰਿਓ ਡਾਰੀ ਪੰਛੀ ਉੱਡ ਗਏ, ਉਹ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਨੇ, ਉੱਡ ਗਏ ਮਾਰਿਓ ਡਾਰੀ ਪੰਛੀ ਸਾਡੀ ਲੈ ਗਈ ਜੋ ਰੱਬ ਨੇ ਵਕਤ, ਰੱਬ ਨੇ ਵਕਤ ਮੁਕਰਰ ਕੀਤਾ, ਰੱਬ ਨੇ ਵਕਤ ਮੁਕਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਪੀਤਾ ਉਹ ਜਾਂਦੇ ਭਗਵਾਨ ਸਾਡੀ ਲੈ ਗਈ ਜੋ ਤੁਹਾਡੀਆਂ ਪਿਆਰੀਆਂ ਨਜ਼ਰਾਂ ਦੀ ਜਿਹੜੀ ਅੰਦਰ ਦੀ ਹਕੀਕਤ ਹੈ, ਪਿਆਰ ਹੈ, ਸਤਿਕਾਰ ਹੈ, ਇਹ ਉਹ ਬੋਲਦਾ ਕਿਉਂਕਿ ਨਜ਼ਰ ਸੇ ਬੜ ਕਰ ਕੋਈ ਸ਼ਾਇਦ ਸ਼ਕਤੀ ਪਰ ਉਹਦੇ ਕਾਬਿਲ ਨਹੀਂ, ਨਜ਼ਰ ਸਭ ਤੋਂ ਵੱਡੀ ਸੀ, ਤੁਹਾਡੀਆਂ ਨਜ਼ਰਾਂ ਤੋਲਦੀਆਂ, ਤੁਹਾਡੀਆਂ ਨਜ਼ਰਾਂ ਪਿਆਰ ਕਰਦੀਆਂ, ਤੁਹਾਡੀਆਂ ਨਜ਼ਰਾਂ ਹੀ ਬੋਲਦੀਆਂ ਕਿਉਂ ਪਿਆਰ ਹੈ ਕਿ ਮਤਲਬ ਯਾਰ ਇਹ ਜਦੋਂ ਵੀ ਲੱਗਿਆ ਅੱਛਾ ਹੀ ਲੱਗਿਆ, ਇਹ ਤੁਹਾਡੇ ਅੰਦਰ ਦੀ ਸੋਚ ਹੈ, ਤੁਹਾਡੇ ਅੰਦਰ ਦਾ ਪਿਆਰ, ਕਿਉਂਕਿ ਉਹੀ ਨਜ਼ਰ ਕਿਸੇ ਦੂਜੇ ਨੂੰ ਦੇਖਦੀ ਹੈ, ਕਿਸੇ ਹੋਰ ਤਰੀਕੇ ਨਾਲ ਦੇਖਦੀ ਹੈ। ਇਹ ਵਿਅਕਤੀ ਦੇ ਪ੍ਰਤੀ ਜਦੋਂ ਸ਼ਰਧਾ ਰੱਖੀ ਹੈ, ਪਿਆਰ ਸਤਿਕਾਰ ਹਮੇਸ਼ਾ ਪਰਮਾਤਮਾ ਬਣਾਈ ਰੱਖੇ, ਮੇਰੇ ਲਈ ਧੰਨਵਾਦ ਤੁਹਾਡੇ ਪਿਆਰ ਸਤਿਕਾਰ ਜੀ। ਗਾਇਕ ਹੋਏ ਜਾਂ ਕਿਸਾਨ ਜਿਹੜੇ ਪੰਜਾਬੀ ਸਿਨੇਮਾ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਨੇ ਸਾਨੂੰ ਕਿੰਨਾ ਕੁਛ ਦਿੱਤਾ, ਅਸੀਂ ਭੱਜਣ ਲੱਗ ਜਾਂਦੇ ਹਾਂ, ਉਹਨਾਂ ਦੇ ਜ਼ਿਕਰ ਕੀਤਾ ਉਸ ਚੀਜ਼ ਦਾ ਫਿਲਮ ਦੇ ਵਿੱਚ, ਤਾਂ ਸਾਨੂੰ ਇਹ ਲੱਗਦਾ ਕਿ ਸਾਰੇ ਕਲਾਕਾਰ ਪੂਰਾ ਪੰਜਾਬ ਫੜ ਕੇ ਕੁਛ ਇਨਸਾਨਾਂ ਨੂੰ ਫੜ ਕੇ ਥੋੜ੍ਹਾ ਬੜਾ ਸਤਿਕਾਰ ਕਰਦੇ ਹਨ। ਤਾਂ ਇਹ ਜੋ ਸਮਾਂ ਚੱਲ ਰਿਹਾ, ਤੁਸੀਂ ਤਾਂ ਜਿਵੇਂ ਜਿਸ ਤਾਰੀਖ ਦੇ ਜ਼ਿਕਰ ਕਰਨਾ ਇਹ ਜੋ ਤੁਸੀਂ ਦੇਖ ਰਹੇ, ਸਾਨੂੰ ਉਹ ਚੀਜ਼ ਦੇਖ ਕੇ ਦੁੱਖ ਵੀ ਲੱਗਦਾ ਵੀ ਅਸੀਂ ਚਾਹੁੰਦੇ ਨਹੀਂ ਕਿ ਕਦੇ ਕੋਈ ਵੀ ਕਲਾਕਾਰ ਏਦਾਂ ਸਾਹਮਣੇ ਆ ਰਹੀ ਹੈ ਲੋਕ ਜਿਹੜੇ ਵਰਗੇ ਅਸਲ ਕੀ ਇਹ ਫੀਲ ਕਰ ਰਹੇ ਨੇ, ਹਰ ਇਨਸਾਨ ਦਾ ਬੜਾ ਦੁੱਖ ਲੱਗਦਾ। ਮੈਂ ਜ਼ਰੂਰ ਇਹ ਥੋੜ੍ਹਾ ਇੱਕ ਮੋਸ਼ਨ ਜਾਣਨਾ ਚਾਹੁੰਦਾ ਵੀ ਇਸ ਜਿਹੜਾ ਸਮਾਂ ਨਿਕਲ ਰਿਹਾ ਇਹ ਬਿਲਕੁਲ ਅਲੱਗ ਹੀ ਨਿਕਲ,
ਮੇਰੇ ਕੱਲ੍ਹ ਪਰਸੋਂ ਜੋ ਵੀ ਇੰਟਰਵਿਊ ਆਏ ਹਨ ਦੇਖਿਆ ਹੋਣ, ਮੇਰਾ ਮਾਫੀ ਨਹੀਂ। ਸੋ ਜੋ ਕੁਛ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ ਜਾਂ ਕੁਛ ਇਸ ਤਰ੍ਹਾਂ ਦਾ ਉਹ ਕਰਨਾ ਹੈ, ਮੈਂ ਕਿਹਾ ਯਾਰ ਕੀ ਕਰਨਾ। ਕਹਿੰਦਾ ਜੀ ਤੁਸੀਂ ਮਾਫ਼ੀ ਨਹੀਂ। ਮੈਂ ਫਿਰ ਮਾਫ਼ੀ ਕਿਸ ਗੱਲ ਦੀ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ ਵੈਂਕੂਵਰ ਦੀ ਸਟੇਜ 'ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ 'ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਕਰਾਉਂਦੇ ਨੇ, ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨੇ ਜਿਹੜੀ ਖਤਰਨਾਕ। ਫਿਰ ਮੇਰੇ ਮੂੰਹ 'ਚੋਂ ਨਿਕਲਿਆ ਕੁਛ, ਹਾਲਾਂਕਿ ਗਾਲ ਨਹੀਂ ਸੀ ਉਹ, ਪਤੀ ਨੂੰ ਗਾਲ ਨਹੀਂ ਕਹਿੰਦੇ, ਮਾਵਾਂ ਨੇ ਪਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਪਤੀ ਜਿਹੜੇ ਪਤੀ ਨੂੰ ਸਮਝਣਗਾ ਉਹ ਪੰਜਾਬੀ ਤੋਂ ਕੰਗਾ। ਖਾਜੇ ਜੰਦਰਾ ਜਦੋਂ ਜਗਾਲ ਤੇ ਪਤੀ ਦੇਣੀ ਪੈਂਦੀ, ਸਾਧੂ ਸੰਤ ਸੇਖ ਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਟੂਣੇ ਤੇ ਬੱਤੀ, ਇਹ ਤਾਂ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਜਿਹੜੀਆਂ ਉਹਨਾਂ ਨੇ ਕੱਢੀਆਂ ਉਹ ਤਾਂ ਮਹਿਸੂਸ ਹੀ ਨਹੀਂ ਕੀਤੀ। ਜੋ ਵੀ ਗੱਲ ਹੋਈ ਸੀ ਉਸ ਵੇਲੇ, ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫ਼ੀ ਮੰਗਣੀ ਹੈ ਤਾਂ ਫਿਰ ਮਾਫ਼ੀ ਕਿਸ ਤਰ੍ਹਾਂ ਮੰਗੋ। ਕਹਿੰਦੇ ਜੀ ਤੁਸੀਂ ਉਹਦੇ 'ਤੇ ਆਪਣਾ। ਮੈਂ ਤਾਂ ਕਿਹਾ ਦੂਜੇ ਦਿਨ ਵੀ ਮੈਂ ਮਾਫ਼ੀ ਮੰਗਦੀ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ, ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ ਵੈਂਕੂਵਰ ਦੇ ਸ਼ੋਅ ਦੇ ਵਿੱਚ, ਮੈਂ ਮਾਫ਼ੀ ਮੰਗਣੀ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ੍ਹ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ, ਪਤਾ ਨਹੀਂ ਇਹ ਹੋਣੀ ਸੀ ਐਕਚੁਅਲੀ 'ਚ ਹੋਣੀ, ਚਿੰਤਾ ਤਾਂ ਕੀ ਕੀਤੀ ਜੋ ਅਣਹੋਣੀ ਇਹ ਹੋਣੀਆਂ ਹੋਈਆਂ, ਕਿਸੇ ਦੇ ਮੂੰਹ ਤੋਂ ਨਿਕਲਦੇ ਸੀ ਬੋਲ ਮੇਰੇ ਲਈ ਹੋਣਾ ਸੀ, ਉਹਨਾਂ ਤੋਂ ਵੀ ਹੋਣਾ ਸੀ, ਮੇਰੇ ਤੋਂ ਵੀ ਹੋਣਾ ਸੀ, ਦੋਨਾਂ ਤੋਂ ਗਲਤੀ ਹੋਈ। ਜਦੋਂ ਮਾਂ ਨੂੰ ਗਾਲ ਕੱਢਦੇ ਹੁੰਦੇ, ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਜੇ ਮਾਂ ਨੇ ਕਤਾਰ ਕੁੱਟ ਦਿੰਦੇ ਗੁਰਦਾਸ ਨੂੰ ਕਤਾਰ ਬਣਾ ਕੇ ਭੇਜ ਦਿੱਤਾ, ਜਦੋਂ ਉਹਨਾਂ ਦੇ ਸਬੂਤ ਦਿੰਦੇ ਫਿਰ ਕਿ ਮੈਂ ਗੁਰਦਾਸ ਕੋਲ ਕਤਾਰ ਨਹੀਂ ਹੈ, ਮੈਂ ਤਾਂ ਪੰਜਾਬੀ ਲਈ ਬਹੁਤ ਖੁਸ਼ ਕੀਤਾ, ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਖੁਸ਼, ਇਹ ਮੇਰੀ ਸੰਗਤ ਦੱਸਦੀ ਹੈ, ਮੇਰੇ ਲੋਕ ਦੱਸਦੇ ਆ, ਮੇਰੇ ਪਿਆਰ ਕਰਨ ਵਾਲੇ ਦੱਸਦੇ, ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਗਲਤੀ ਨਹੀਂ ਪਰ ਮੁੱਦਾ ਬਣਾ ਲਿਆ। ਜਜ਼ਬਾਤਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ, ਜਜ਼ਬਾਤ ਰਸ ਹੈ, ਨੌ ਰਸ ਹੈ ਜਿਹੜੇ, ਉਹਨਾਂ ਦੇ ਵਿੱਚ ਇੱਕ ਰਸ, ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਹੈ ਜਿਹੜੇ ਤੁਹਾਡੇ ਸਾਡੇ ਵਿੱਚ ਹਾਂਜੂ ਵੀ ਆਉਂਦੇ ਉਹ ਵੀ ਤਾਂ ਰਸ ਹੀ ਹੈ, ਜਦੋਂ ਤੁਸੀਂ ਮੁਸਕਰਾਉਂਦੇ ਹੋ ਉਹ ਵੀ ਤਾਂ ਰਸ ਹੀ, ਜਦੋਂ ਤੁਸੀਂ ਜੋਸ਼ ਚਾਹੁੰਦੇ ਹੋ ਉਹ ਵੀ ਤੁਹਾਡੀ ਰਸ, ਇਹ ਨਵਰਸ ਹੈ, ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵਰਸ ਹੈ, ਮੇਰੇ ਨਵਰਤਨ ਹੈ। ਸੋ ਪਹਿਲੇ ਸਿਲੰਡਰ ਕੀਤਾ ਉਹਦਾ ਨਾ ਇੱਥੇ ਬਹੁਤ ਆਵਾਂਗੇ ਨਾਮ ਮਿਲ ਜਾਂਦਾ ਅੱਗੇ ਆਉਂਦੀ ਪਿਆ।
ਲੰਡਨ ਕਰ ਚੁੱਕੇ, ਆਸਟ੍ਰੇਲੀਆ ਜਿੱਤ ਕੇ ਕਰ ਚੁੱਕਿਆ, ਹੁਣ ਅਮਰੀਕਾ ਜਾ। ਬਹੁਤ ਜ਼ਿਆਦਾ ਸੈਂਸਿਟਿਵ ਅਸੀਂ ਵੀ ਕਈ ਵਾਰ ਦੇਖੇ ਸੀ ਕਿਤਾਬ ਦੇ ਅੰਦਰ ਤਾਂ ਜੋ ਲਾਈਵ ਦੇਖਦੇ ਹੋਣਗੇ ਉਹ ਤਾਂ ਜ਼ਿਆਦਾ ਕਨੈਕਟਿਵ ਕਰ ਪਾਉਂਦੇ ਹੋਣਗੇ। ਮੈਮ ਤੁਸੀਂ ਕਿੰਨੇ ਕੁ ਲਾਈਵ ਨੂੰ ਜਿਹਨਾਂ ਦੇ ਕਾਨਸਰਟਸ ਅਟੈਂਡ ਕੀਤੇ ਨੇ, ਤੁਸੀਂ ਕਿੰਨੇ ਕੁ ਵਾਰ ਇੰਟੂ ਹੋ ਗਏ ਹੋ ਇਹ ਕੀ ਦੱਸ ਸਕਦੇ ਹੋ ਤੁਸੀਂ ਉਹ ਸੁਣਾ ਦੇ ਵਿੱਚ ਉਹ ਇਮੋਸ਼ਨਲ ਹੋ ਗਏ? ਮੋਸਟ ਆਫ ਦਾ ਟਾਈਮ ਇਹ ਸ਼ੋਅ ਦੇ ਨਾਲ ਖੜੀ ਹੈ, ਮੇਰੀ ਆਵਾਜ਼ ਆਈ ਜਾਂਦੀ ਹੈ ਕਈ ਵਾਰ ਜਾਂਦਾ ਕਿ ਥੋੜ੍ਹੀ ਜਿਹੀ ਇਮੋਸ਼ਨ ਬਣੀ ਮੈਂ ਬਾਅਦ ਵਿੱਚ ਥੋੜ੍ਹੀ ਜਿਹੀ ਜਿਹੜੀ ਬਿਆਨ ਕਰ ਰਹੇ ਹੋ ਵੀਰ ਲਿਖ ਰਹੇ ਹੋ ਇਹ ਹੱਡ ਬੀਤ ਕੇ ਜਗ ਕਹਿੰਦੇ ਜਗ ਬੀਤੀ ਵੀ ਕਈ ਵਾਰ ਆਪਣੀ ਆਪ ਹੀ ਹੱਡ ਬੀਤੀ ਲੱਗਣ ਲੱਗ ਪਿਆ। ਸੋ ਮਾਨਸਾ ਦਾ ਮੋਸ਼ਨ ਸਾਰੇ ਸੁਸਾਇਟੀ ਦੇ ਨਾਲ ਸਿਰਫ ਆਪਣਾ ਦਰਦ ਹੀ ਬਿਆਨ ਕਰ ਰਹੀ ਸੀ, ਉਹਨਾਂ ਦੇ ਕੋਲ ਕੁਛ ਦੇਖਿਆ ਤੁਹਾਡੀ ਕਿਸੇ ਗੱਲ ਨੂੰ ਕੀਤਾ ਕੋਈ ਵੀ ਚੀਜ਼ ਮਤਲਬ ਚੱਲਦੇ ਰਹਾ ਮਤਲਬ ਮਾਨਸਾ ਨੇ ਸਾਈਕਲ 'ਤੇ ਖਾਣਾ ਲਿਖਿਆ, ਕੋਈ ਸੋਚਦਾ ਵੀ ਨਹੀਂ, ਰੋਟੀ 'ਤੇ ਲਿਖਤਾ ਉਹ ਰੋਟੀ ਪੀਸਾ ਬਣ ਗਈ, ਉਹ ਮਤਲਬ ਚੀਜ਼ਾਂ ਨੇ ਮਤਲਬ ਸੁਸਾਇਟੀ ਜਿਹੜੀ ਚੱਲ ਰਿਹਾ ਮਾਨਸਾ ਉਹਦੇ ਮੁਤਾਬਿਕ ਲਿਖਦੇ ਨੇ ਕਿ ਜੋ ਸੁਸਾਇਟੀ ਨੂੰ ਚੱਲਦਾ ਹੁੰਦਾ ਜੋ ਸਾਡੇ ਬਿਲਕੁਲ ਚੱਲਦਾ ਉਹ ਬੜਾ ਹੀ ਇਮੋਸ਼ਨ ਇਮੋਸ਼ਨ ਜਦੋਂ ਵੀ ਹੋਏਗਾ ਅਤੇ ਜਿਹੜੇ ਕਿ ਉਹਨਾਂ ਸ਼ਹੀਦਾਂ ਭਗਤ ਸਿੰਘ ਜੀ ਬਾਰੇ ਬੋਲਿਆ ਗਿਆ ਸੀ ਨਾ ਜੋ ਸ਼ਹੀਦ ਨਹੀਂ ਹੈ, ਉਹਨਾਂ ਨੇ ਬੋਲਿਆ ਕਿ ਪ੍ਰੂਫ ਕਰਨਾ ਪਏਗਾ। ਸੋ ਉਹਨਾਂ ਦਾ ਡਾਇਲੋਗ ਤੇ ਉਸ ਡਾਇਲੋਗ ਉਹਨਾਂ ਦੇ ਉਸ ਦਾ ਜਵਾਬ ਸੀ ਔਰ ਮਾਨਸਾ ਦੇ ਉਸ ਦਾ ਜਵਾਬ ਸੀ। ਗੀਤ ਕਿਉਂਕਿ ਜੋ ਨਜ਼ਦੀਕ ਹੋਵੇ ਨਜ਼ਦੀਕ ਅਕਸਰ ਘਰ ਦੇ ਵਿੱਚ ਹੀ ਹੁੰਦਾ ਜਦੋਂ ਗੀਤ ਦਾ, ਅਤੇ ਮੇਰਾ ਬੇਟਾ ਵੀ ਇਸ ਚੀਜ਼ ਦਾ ਸਬੂਤ ਹੈ ਕਿ ਮੇਰੇ ਸਾਹਮਣੇ ਸਾਕਸ਼ੀ ਹੁੰਦੇ, ਕਿਉਂਕਿ ਮੈਂ ਇਹਨਾਂ ਤੋਂ ਗੀਤ ਕੁਛ ਕਈ ਵਾਰੀ ਆਪਣੀ ਭਾਵੁਕਤਾ ਦੇ ਅੱਗੇ ਵੀ ਨਹੀਂ ਹੋ ਜਾਂਦਾ, ਉਡਾਨ ਬਹੁਤ ਲੰਬੀ ਹੋ ਜਾਂਦੀ, ਕਿਉਂਕਿ ਉਹਦੇ ਭਾਈ ਥੱਲੇ ਆ ਜਾਂਦੇ ਇਹ ਕੁਛ ਜ਼ਿਆਦਾ ਹੋ ਗਿਆ ਬਹੁਤ ਗੁਰੂ ਜ਼ਿਆਦਾ ਦੇ ਚੱਕਰ, ਕਿਉਂਕਿ ਇਹ ਕ੍ਰਿਟਿਕ ਜਿਹੜਾ ਸਹੀ ਤਰੀਕੇ ਨਾਲ ਜਿਹੜਾ ਹੋਣਾ ਕ੍ਰਿਟਿਸਿਜ਼ਮ ਉਹ ਵੀ ਬਹੁਤ ਉਹ ਤੁਹਾਨੂੰ ਬੈਲੈਂਸ ਆ ਤਕੜੀ ਬਰਾਬਰ ਹਾਂਜੀ ਭਾਜੀ ਸਾਰੇ
ਮੈਂ ਤਾਂ ਆਯੁਰਵੇਦ ਦੀ ਭਾਲ ਕੱਢੀ ਸੀ ਪੱਟੀ ਜਿਹੜੀ ਸੀ ਨਹੀਂ ਯਾਰ ਸਾਹਿਬ ਐਸਾ ਕੁਛ ਨਹੀਂ ਪਤਾ ਨਹੀਂ ਆਪਣੀ ਪਾਤਸ਼ਾਹ ਹੈ ਬਦਲੇ ਦੀ ਬਾਤ ਹੈ ਜਦੋਂ ਕੋਈ ਤੁਹਾਡੇ ਨਾਲ ਕੋਈ ਤਿੱਖੀ ਗੱਲ ਕਰੇਗਾ ਹਰ ਬੰਦਾ ਇਨਸਾਨ ਔਰ ਅੱਜ ਕੱਲ੍ਹ ਜਿਹੜਾ ਹੈ ਥੋੜ੍ਹਾ ਜਿਹਾ ਪੇਸ਼ੈਂਸ ਬੰਦੇ ਦੇ ਵਿੱਚ ਬਹੁਤ ਕੰਮ ਹੈ ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਇਸ ਦੇ ਦੁਖਾਂਤ ਵਿੱਚੋਂ ਨਿਕਲ ਰਹੀ ਹੈ ਕਿਉਂਕਿ ਪੇਸ਼ੈਂਸ ਉਹਨਾਂ ਕੋਲ ਹੈ ਉਹਨਾਂ ਕੋਲ ਸਿਰਫ ਮੋਬਾਈਲ ਹੈ ਔਰ ਮੋਬਾਈਲ ਦੇ ਵਿੱਚੋਂ ਜੋ ਕੁਛ ਦੇਖਦੀਆਂ ਜੋ ਗੱਲਾਂ ਹੁੰਦੀਆਂ ਉਹ ਸਾਰੀਆਂ ਅਸਰ ਕਰਦੀਆਂ ਨੇ ਔਰ ਉਹ ਜਿਹੜਾ ਅਸਰ ਹੈ ਮੇਰਾ ਖਿਆਲ ਹੈ ਉਹਨਾਂ ਦੇ ਦਿਮਾਗ 'ਤੇ ਵੀ ਰਹਿੰਦਾ ਹੋਵੇ ਲੜਾਈ ਕਹਿੰਦੇ ਆ ਜਾ ਭੈਣੇ ਲੜੀਏ ਕਹਿੰਦੇ ਆ ਜਾ ਭੈਣੀ ਲੜੀਏ ਕਹਿੰਦੇ ਮੇਰੀ ਲੜਕੀ ਜੁੱਤੀ ਕਹਿੰਦੀ ਜੁੱਤੀ ਮਾਰ ਆਪਣੇ ਖਸਮ ਦੇ ਸਿਰ ਕਹਿੰਦੇ ਖਸਮ ਮਾਰੇ ਤੇਰਾ ਨੀ ਤੇਰਾ ਨੀ ਤੇਰਾ ਲੜਾਈ ਜ਼ਰੂਰ ਬੇਟਾ ਹੋਇਆ ਬਿਲਕੁਲ 2013 and kuch problem hui and I just called Guru ji and I just called Guru ji ਤੇ ਉਸ ਤੋਂ ਬਾਅਦ ਜਤਿੰਦਰ ਸ਼ਾਹ ਜੀ ਪੁਲਿਸ ਕਰਨ ਵਾਲੇ ਵੀ ਸੀ ਉਹ ਵੀ ਸਾਡੇ ਘਰ ਨੂੰ ਲੈ ਕੇ ਆਏ ਸੀ ਉੱਥੋਂ ਸਾਡਾ ਫਿਰ ਸੀਗਾ ਫਿਰ ਮੈਂ ਉਹ
ਐਲਬਮ ਦਾ ਰੋਟੀ ਦਾ ਮਿਊਜ਼ਿਕ ਰਿਕਾਰਡ ਕੀਤਾ ਸੀ। ਉਸ ਤੋਂ ਬਾਅਦ ਗੁਰੂ ਮੀਆਂ ਦਾ ਗਾਣਾ ਉਹ ਸ਼ਾਹਜੀ ਨੇ ਕੀਤਾ ਸੀ। ਜੀ ਉਹਨਾਂ ਨੇ ਮਤਲਬ ਕਿ ਦਿੱਲੀ ਧੁੱਪ ਵਾਲੇ ਚਾਹੁੰਦੇ ਸੀ ਪੜ੍ਹ ਕੇ ਲੱਗੇ ਹੋਏ, ਉਹ ਕੰਪਨੀ ਜਾ ਕੇ ਕੰਪਨੀ ਕਰਨਾ ਚਾਹੁੰਦੇ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਨਹੀਂ ਕਰਨਾ। ਦੈਨ ਇਹ ਡਿਸਾਈਡਿਡ ਕਿ ਜਦੋਂ ਦਿੱਲੀ ਤੋਂ ਪੁੱਛਿਆ ਗਿਆ ਉਹਨੇ ਕਿਹਾ ਕਿ ਹਾਂ ਦਿੱਲੀ ਦੁਨੀਆ ਦਾ ਗਾਣਾ। ਹਾਂਜੀ ਸ਼ਾਹਜੀ ਨੇ ਪੁੱਛਿਆ ਅਸੀਂ ਮਤਲਬ ਤਿੰਨ ਦਿਨ ਤੋਂ ਗਾਣਾ ਬਦਲ ਸ਼ਾਹਜੀ ਨੇ ਮਾਨ ਸਾਹਿਬ ਦਲਜੀਤ ਆਪੋ ਸਭ ਮੈਡਮ ਜਦੋਂ ਤੱਕ ਤੁਸੀਂ ਕੋਈ ਵੀ ਗਾਣਾ ਜੋ ਵੀ ਮਾਨ ਸਾਹਿਬ ਦਾ ਐਲਬਮ ਕਰਦੇ ਅਤੇ ਮੈਂ ਹਮੇਸ਼ਾ ਹਾਜ਼ਰ ਹਾਂ ਅਤੇ ਮੈਂ ਕਦੇ ਪਿੱਛੇ ਨਹੀਂ ਕਰੂੰਗਾ ਅਤੇ ਮੈਡਮ ਕਹਿੰਦੇ ਕੋਈ ਗੱਲ ਨਹੀਂ ਅਤੇ ਜੋ ਵੀ ਹੋਏਗਾ ਵਧੀਆ ਕਰਾਂਗੇ ਤੁਹਾਡੇ ਨਾਲ ਸਾਹਿਬ ਦਾ ਅਤੇ ਤੁਸੀਂ ਚਿੰਤਾ ਨਾ ਕਰੋ ਤੁਸੀਂ ਵੀ ਬਹੁਤ ਦੂਰ ਕਰ ਦਿਓ। ਸ਼ਾਹਜੀ ਨੇ ਕੀ ਬੜੋ ਦੁਨੀਆਂ ਦਾ ਸੱਚੇ ਪਾਤਸ਼ਾਹ ਵਾਲੇ ਉਹਦੇ ਵਿੱਚ ਦੋ ਲਾਈਨਾਂ ਜਿਹੜੀਆਂ ਐਡ ਹੋਈਆਂ ਮੇਰੀਆਂ ਗਾਈਆਂ ਵੀ ਸੀ ਉਹ ਜੈਦੇਵ ਜੀ ਨੇ ਗਾਣਾ ਕੀਤਾ ਸੀ ਪੈਂਡੇ ਦੂਰ ਪਿਛੌੜਾ ਵਾਗੇ ਦੇ ਬਾਰਡਰ 'ਤੇ ਰਾਹ ਪੁੱਛਦੀ ਲਾਇਆ ਉਹ ਦੋ ਲਾਈਨਾਂ ਇੱਕ ਸਾਨੂੰ ਸੌਦਾ ਨਹੀਂ ਭੁੱਲਦਾ ਰਾਵੀ ਤੋਂ ਚਲਾ ਪੁੱਛਦਾ ਕੀ ਹਾਲ ਹੈ ਸਭ ਇਹਦੇ ਵਿੱਚ ਮੈਂ ਤਾਂ ਗਾ ਕੇ ਸੁਣਾ ਦਿੰਦਾ ਦੂਜੇ ਦਾ ਪੂਰਾ ਗਾ ਦਿੰਦਾ ਮੈਂ ਤਾਂ ਨੱਚਣ ਲੱਗ ਜਾਂਦਾ ਮੈਨੂੰ ਬਸ ਆਡੀਅੰਸ ਚਾਹੀਦੀ ਹੁੰਦੀ ਹੈ ਪਿਆਰ ਕਰਨ ਵਾਲਾ ਚਾਹੀਦਾ ਅੱਛਾ ਮੈਂ ਜਦੋਂ ਵੀ ਦੂਰਦਰਸ਼ਨ 'ਤੇ ਜਦੋਂ ਗਾਇਆ ਉਹ ਮੈਨੂੰ ਕਹਿੰਦੇ ਵੀ ਸ਼ੁਰੂ ਹੋ ਜਾਓ ਆਹ ਪੰਜ ਕੈਮਰੇ ਲੱਗੋ ਪਹਿਲਾਂ ਤਿੰਨ ਕੈਮਰੇ ਹੁੰਦੇ ਸੀ ਜਦੋਂ ਤਿੰਨ ਕੈਮਰੇ ਵੀ ਸੀ ਉਦੋਂ ਵੀ ਮੈਂ ਕਹਿੰਦਾ ਇਸ ਤਰ੍ਹਾਂ ਵੀ ਗਾ ਸਕਦਾ ਮੇਰੇ ਪਿੱਛੇ ਆਡੀਅੰਸ ਕੋਈ ਖੜੀ ਹੋਣੀ ਚਾਹੀਦੀ ਸਾਨੂੰ ਉਹ ਸਾਰਾ ਸਟਾਫ ਬੁਲਾ ਕੇ ਉਹਨਾਂ ਨੇ ਦੂਰਦਰਸ਼ਨ 'ਤੇ ਜਦੋਂ ਪਹਿਲੀ ਰਿਕਾਰਡਿੰਗ ਕੀਤੀ ਕੀ ਬਣੋ ਗੁਰਜੀ ਸੋਰੀ ਲਾਈਵ ਦੇਖ ਕੇ ਤਰ੍ਹਾਂ ਨਾਲ ਜਾਰੀ ਕੁੜਕੀ ਦੌੜਾ ਕਰਕੇ ਜਮ੍ਹਾਂ ਤਰ੍ਹਾਂ ਕੋਲ ਲਾ ਤਾਂ ਉਹ ਸਾਰੀਆਂ ਕੁੜੀਆਂ ਚਿੜੀਆਂ ਸਭ ਆ ਕੇ ਸਾਹਮਣੇ ਖੜੀਆਂ ਹੁੰਦੇ ਤਾਂ ਮੈਂ ਉਹਨਾਂ ਨੂੰ ਵੇਖ ਕੇ ਗਾਇਆ ਕੈਮਰੇ ਨੂੰ ਵੇਖ ਲਿਆ ਕਿਉਂਕਿ ਮੈਨੂੰ ਸਾਹਮਣੇ ਸਰੋਤੇ ਚਾਹੀਦੇ ਸਰੋਤੇ ਭਾਵੇਂ ਪੰਜ ਮਿੰਟ ਦੇ ਹੋਣ ਮੈਂ ਪੰਜ ਘੰਟੇ ਗਾ ਸਕਦਾ ਮੈਂ ਕਿਸੇ ਦੇ ਪੰਜ ਮਿੰਟ ਵਾਸਤੇ ਵੀ ਗਿਆ ਤਾਂ ਮੈਂ ਘੰਟਾ ਵੀ ਗਾ ਸਕਦਾ ਚਾਹੇ ਪੈਸੇ ਇਹ ਬੁਲਾਇਆ ਗਿਆ ਜਾਂ ਨਹੀਂ ਬੁਲਾਇਆ ਗਿਆ ਪਰ ਜਦੋਂ ਮੈਂ ਖੜ੍ਹਾ ਸਰੋਤਿਆਂ ਵਾਸਤੇ ਮੇਰੇ ਕਹਿੰਦਾ ਦਿਲ ਨਹੀਂ ਕਰਦਾ ਕਿ ਮੈਂ ਜਾਣਾ ਉਹਨਾਂ ਦੀ ਸੁਣ ਦੀ ਚਾਹਤ ਮੁਕੰਮਲ ਹੋਣੀ ਚਾਹੀਦੀ ਦੂਰ ਹੋਣੀ ਚਾਹੀਦੀ ਤੁਹਾਨੂੰ
ਤੇ ਉਦੋਂ ਬੈਕ ਤੁਹਾਡੀ ਦੇਖੀ ਸੀ ਤੇ ਕਹਿੰਦੇ ਸੀ ਗੁਰਦਾਸ ਮਾਨ ਬੈਠੇ ਹੋਏ ਨੇ ਤੇ ਅੱਗੇ ਆ ਕੇ ਦੇਖਣਾ ਵਾਕਈ ਆ ਉਹ ਗੁਰਦਾਸ ਮਾਨ ਸਿੰਘ ਜਿਹੜੇ ਕਿ ਦਰਸ਼ਨ ਦੇ ਸਾਧਨ ਸੀ ਪਰ ਉਹਦੇ ਬਾਅਦ ਉਹਨਾਂ ਦੀ ਆਵਾਜ਼ ਸੀ ਪੜ੍ਹਨੀ ਅੱਜ ਵੀ ਆਵਾਜ਼ ਸੇਮ ਹੈ ਔਰ ਦੂਸਰੀ ਵੱਡੀ ਗੱਲ ਮੈਂ ਪੁੱਛਣੀ ਚਾਹੁੰਦੀ ਕਿ ਇਸ ਤਰੀਕੇ ਦੇ ਨਾਲ ਸਾਹਿਤੀ ਦੇ ਵਿੱਚ ਇੰਨੀ ਲੋਕ ਪ੍ਰਾਰਥਨਾ ਆਈ ਖਾਸ ਕਰਕੇ ਨਵੀਂ ਗਾਇਕ ਪੂਰੀ ਕਰਕੇ ਬਹੁਤ ਹੀ ਰੋਸ਼ਨੀ ਦੇਖੀ ਹੈ ਇਸ ਤਰੀਕੇ ਦੇ ਨਾਲ ਐਵੇਂ ਬਦਲ ਹੋਈ ਪਰ ਫਿਰ ਵੀ ਨਿਗਾਰ ਵੀ ਬਹੁਤ ਆਇਆ ਪੰਜਾਬੀ ਦੀ ਸਾਹਿਤ ਦੇ ਵਿੱਚ ਤੇ ਉਸ ਨਿਗਾਰ ਨੂੰ ਲੈ ਕੇ ਇਸ ਤੋਂ ਪਹਿਲਾਂ ਜਿਹੜੇ ਨਵੇਂ ਗਾਇਕ ਹੈ ਉਹ ਪੁਰਾਣੇ ਬੋਲਣ ਉਹਨਾਂ ਨੂੰ ਆਪਣੇ ਆਪ ਨੂੰ ਲੋਕਾਂ ਦਾ ਆਦਰਸ਼ ਬਣਾਇਆ ਲੋਕਾਂ ਨੇ ਬੱਚਿਆਂ ਨੇ ਉਹਨਾਂ ਨੂੰ ਆਪਣਾ ਆਦਰਸ਼ ਮੰਨਿਆ ਉਸ ਨੂੰ ਉਹਨਾਂ ਦੀ ਤਕੜੀ ਵਿੱਚ ਖਰਾ ਉਤਰਨ ਲਈ ਉਹਨਾਂ ਲਈ ਕੁਛ ਦੇਣਾ ਚਾਹੀਦਾ ਉਹਨਾਂ ਨੂੰ ਸੇਧ ਵੀ ਦੇਣੀ ਚਾਹੀਦੀ ਉਹ ਮਾਰਗਦਰਸ਼ਨ ਵੀ ਕੋਈ ਦੇਣਾ ਕਰਨਾ ਚਾਹੀਦਾ ਉਹਨਾਂ ਨੂੰ ਅਤੇ ਆਹ ਚੀਜ਼ ਕਰਨ ਲਈ ਮੈਂ ਇੰਨਾ ਮਤਲਬ ਕੁਛ ਕੀਤਾ ਹੈ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕਰ ਸਕਦੇ ਹੋ ਪ੍ਰਾਪਤ ਕਰ ਸਕਦੇ ਹੋ ਕੋਈ ਇਹ ਕਿਸੇ ਦੇ ਉਹ ਚੀਜ਼ ਨਹੀਂ ਮਤਲਬ ਯਕੀਨ ਦੇ ਨਾਲ ਤੁਸੀਂ ਆਪਣੀ ਚੀਜ਼ ਨੂੰ ਆਪਣੀ ਮਿਹਨਤ ਨਾਲ ਲਗਨ ਨਾਲ ਔਰ ਜਜ਼ਬੇ ਦੇ ਨਾਲ ਜਦੋਂ ਵੀ ਚੱਲੋਗੇ ਕੁਛ ਵੀ ਪ੍ਰਾਪਤ ਕਰ ਸਕਦੇ ਉਹਨਾਂ ਦੇ ਮਾਰਗਦਰਸ਼ਨ ਕਰਨਾ ਚਾਹੀਦਾ ਕਿਤੇ ਕਿਤੇ ਆਪਣੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਇੱਕ ਚੀਜ਼ ਵਿੱਚ ਮਤਲਬ ਪਸਵਾਨੀ ਕੱਢ ਦਿਓ ਕਿ ਉਹਨਾਂ ਵਾਸਤੇ ਉਹਨਾਂ ਦੇ ਪਿਆਰ ਸਤਿਕਾਰ ਵਾਸਤੇ ਉਹਨਾਂ ਦੀ ਜ਼ਿੰਦਗੀ ਨੂੰ ਸੇਧ ਦੇ ਦਿਓ ਉਹਨਾਂ ਦਾ ਜਿਹੜਾ ਅਧੂਰਾਪਣ ਹੈ ਨਾ ਬੱਚਿਆਂ ਨੂੰ ਕਈ ਵਾਰੀ ਆਪਣੇ ਮਾਂ ਬਾਪ ਨਾਲ ਉਹ ਟੁੱਟੇ ਹੁੰਦੇ ਫੋਨ 'ਤੇ ਵਿਚਾਰੇ ਲੱਗੇ ਰਹਿੰਦੇ ਫੋਨ 'ਤੇ ਹੀ ਹੈਪੀ ਬਰਥਡੇ ਹੁੰਦਾ ਫੋਨ 'ਤੇ ਵਿਸ਼ਸ ਦਿੰਦੇ ਨੇ ਫੋਨ 'ਤੇ ਵਿਸ਼ਸ ਲੈਂਦੇ ਨੇ ਸੋ ਉਹਨਾਂ ਨੂੰ ਜੋੜਨਾ ਬਹੁਤ ਆਪਣੇ ਨਾਲ ਜੋੜਿਆ ਮਾਂ ਬਾਪ ਨਾਲ ਜੋੜਨ ਦੀ ਵੀ ਤਾਕੀਦ ਕਰਨੀ ਚਾਹੀਦੀ ਆਪਣੇ ਕੰਮ ਨਾਲ ਆਪਣੇ ਅੰਦਰ ਦੇ ਜੋ ਸੈਲਫ ਦੇ ਨਾਲ ਜੋੜਨ ਦੀ ਬਹੁਤ ਸੋ ਇਸ ਕਰਕੇ ਮੈਂ ਉਹ ਚਾਹੁੰਦਾ ਇਸ ਤੋਂ ਪਹਿਲਾਂ ਕਿ ਉਹ ਪੁਰਾਣੇ ਹੋ ਜਾਣ ਆਪਣੇ ਆਪ ਨੂੰ ਨਵੇਲਾਪਨ ਰੱਖਣ ਲਈ ਉਹਨਾਂ ਨੂੰ ਬੱਚਿਆਂ ਨੂੰ ਕੁਛ ਮਦਦ ਕਰਾਂ ਜ਼ਰੂਰ ਕਰਾਂ ਜੇ ਤੁਹਾਡੇ ਕੋਲ ਹੈਗਾ ਤੁਹਾਡੇ ਕੋਲ ਕਰਾਮਾਤ ਤੁਹਾਡੇ ਕੋਲ ਕਲਮ ਹੈ ਤੁਹਾਡੇ ਕੋਲ ਇਲਮ ਹੈ ਇਸ ਤੋਂ ਤੁਸੀਂ ਇਹ ਤਾਂ ਵੱਡੀਆਂ ਵੱਡੀਆਂ ਚੰਗਾ ਕਰਾਂ ਵੱਡੇ ਵੱਡੇ ਜਿਹੜੇ ਇਨਕਲਾਬ ਨੇ ਕਲਮ ਦੀ ਬਦੌਲਤ ਜਿੱਤੇ ਨੇ ਪਰਿਵਾਰ ਦੇ ਬਾਅਦ ਚੋਂ ਮੇਰਾ ਖਿਆਲ ਮੇਰਾ ਖਿਆਲ ਹੈ ਬੱਚੇ ਬਹੁਤ ਸਿਆਣੇ ਆ ਇਸ ਗੱਲ ਦੀ ਕਿ ਤੁਸੀਂ ਉਹਨਾਂ ਨੂੰ ਸਮਝਾਓ ਤਾਂ ਕੋਈ ਜਾਣਦੇ ਤੁਸੀਂ ਬਾਹਰੀ ਡਿਟੇਲ ਦੇ ਵਿੱਚ ਵੀ ਉਹਨਾਂ ਨੂੰ ਕੋਈ ਬਹੁਤਾ ਸਮਝਾਉਣ ਲੱਗ ਜਾਂਦੇ ਯਾਰ ਤੇ ਕਰਕੇ ਬੜੇ ਦੋਸਤ ਸਾਨੂੰ ਪਤਾ ਹੈ ਇਹੋ ਜਾਣਦੇ ਹਰ ਚੀਜ਼ ਜਾਣਦੇ ਮਗਰ ਜਜ਼ਬਾਤੀ ਤੌਰ 'ਤੇ ਕੁਛ ਕਈ ਵਾਰੀ ਪਿੱਛੇ ਰਹਿ ਜਾਂਦਾ ਉਹ ਜਿਹੜਾ ਕੁਛ ਹੈ ਉਹ ਚੰਗੇ ਅੰਗਰੇਜ਼ੀ ਪੰਜਾਬੀ ਹਿੰਦੀ ਇਹ ਜਿਹੜੀਆਂ ਲੈਂਗੁਏਜ ਸਾਰੀਆਂ ਇਕੱਠੀਆਂ ਕਰਕੇ ਉਹ ਬਣਾਉਂਦੇ ਆ ਉਹਨਾਂ ਦੇ ਮੁਤਾਬਕ ਬਣਾਉਂਦੇ ਆ ਜਿਹੜੇ ਗਾਇਕ ਸਿੰਗਰ ਆਪਣੇ ਆਪ ਨੂੰ ਉਹ ਤਾਂ ਕਿ ਉਹਨਾਂ ਦੇ ਨਾਲ ਇਨ ਟੱਚ ਹੋ ਉਹਨਾਂ ਦੇ ਨਾਲ ਜੁੜੇ ਰਹੇ ਉਹਨਾਂ ਵਰਗੀ ਗੱਲ ਕਰ ਅਸੀਂ ਆਪਣੇ ਉਹਨਾਂ ਵਰਗੇ ਬਜ਼ੁਰਗਾਂ ਵਰਗੀ ਗੱਲ ਕੀਤੀ ਸੀ ਤਾਂ ਕਿ ਅਸੀਂ ਬਜ਼ੁਰਗਾਂ ਦੇ ਨਾਲ ਅਸੀਂ ਉਹ ਜੇ ਕੋਈ ਨਚਾਵੇ ਮੁੰਡੇ ਕੁੜੀਆਂ ਅਸੀਂ ਨਚਾਏ ਬੰਦਿਆਂ ਤਾਂ ਬਾਬੇ
ਅਸੀਂ ਨਚਾਈਏ ਜਾਂ ਮੈਂ ਕਹਿੰਦੇ ਜਾਂ ਬਾਬੇ ਜਾਂ ਮੁਰੀ ਤੁਸੀਂ ਜ਼ਰਾ ਨੱਚੋ ਬਾਬੂ। ਅਸੀਂ ਉਸ ਵੇਲੇ ਇਹ ਗੱਲ ਕੀਤੀ ਕਿ ਬਾਬਿਆਂ ਨੂੰ ਵੀ ਨਾਲ ਲੈ ਕੇ ਹੁਣ ਵੀ ਅਸੀਂ ਉਹ ਗਾਇਆ ਲਈ ਅਤੇ ਬਹਿ ਕੇ ਵੀ ਜਵਾਨਾਂ ਬਾਬੇ ਭੰਗੜਾ ਪਾਉਂਦੇ। ਰੱਬ ਨੇ ਤੋਤ ਦਿੱਤੀ ਨਾ ਤੰਗੇ ਘਰ ਵਿੱਚ ਰੌਣਕ ਰੰਗ ਬਰੰਗੀ ਉਹ ਪਰੋਸੇ ਦਿਨ ਪਰੋਸੇ ਦਿਨਾਂ ਦੀ ਚੱਕੀ ਲੱਖ ਲੱਖ ਸ਼ੁਕਰ ਬਣਾਉਂਦੇ ਬਹਿ ਕੇ ਵੀ ਜਵਾਨਾਂ ਬਾਬੇ ਬਾਬੇ ਜਦੋਂ ਫਿਰ ਨੱਚ ਕੇ ਉੱਠਦੇ ਬੱਚਿਆਂ ਨੂੰ ਦਿਖਾਉਂਦੇ ਆ ਵਾਕਈ ਬੱਚੇ ਉਸ ਤਰ੍ਹਾਂ ਦੀ ਬੈਂਡ ਵੀ ਮਾਰ ਸਕਦੇ ਜਿਹੜੀ ਬਾਬੇ ਮਾਰ ਜਾਂਦੇ ਹੈ ਨਾ। ਡਬਲੀ ਪਟਿਆਲੇ ਜਦੋਂ ਅਸੀਂ ਹੁੰਦੇ ਸੀ ਤਾਂ ਹਾਕਮ ਸੂਫੀ ਜੀ ਤੁਸੀਂ ਸੁਣੇ ਹੋਣਾ ਬਹੁਤ ਪਿਆਰਾ ਨਾਮ ਸੀ ਬਹੁਤ ਪਿਆਰਾ ਗਾਇਕ ਸ਼ਾਇਰ ਵੀ ਬਹੁਤ ਕਮਾਲ ਮੇਰੇ ਪਿੰਡ ਦਾ ਸੀ ਮੇਰਾ ਗ੍ਰਾਈਂ ਸੀ ਉਹ ਨਾਭਾ ਕਾਲਜ ਦੇ ਵਿੱਚ ਉਸ ਵੇਲੇ ਡਰੈਂਗ ਟੀਚਰ ਦੀ ਤਿਆਰੀ ਕਰਦਾ ਸੀ ਮੈਂ ਫਿਜ਼ੀਕਲ ਟੀਚਰ ਦੀ ਤਿਆਰੀ ਕਰਦਾ ਸੀ ਉਹ ਕਹਿੰਦਾ ਯਾਰ ਮੈਂ ਕਿਉਂਕਿ ਲੈਣਾ ਚੱਲ ਆਪਾਂ ਚੱਲਦੇ ਨਾਗੀਨ ਹੁੰਦੇ ਸੀ ਨਾਗੀਨੀ ਦੋ ਪਰਿਵਾਰ ਹੁੰਦੇ ਸੀ ਉਹ ਇੱਕੋ ਹੀ ਹੁੰਦਾ ਸੀਗਾ ਉਹਨਾਂ ਦੀ ਦੁਕਾਨ ਹੁੰਦੀ ਸੀ ਉਹਦੇ 'ਤੇ ਜਾ ਕੇ ਅਸੀਂ ਗਏ ਅਤੇ ਉਹ ਆਪਣੀ ਚੁੰਗੀ ਦੇਖਣ ਲੱਗ ਗਿਆ ਮੈਨੂੰ ਇਹ ਟੰਗੀ ਪਈ ਦੇ ਡੱਬੀ ਉਹ ਚਮੜੇ ਦੀ ਹੁੰਦੀ ਸੀ ਉਸ ਤੋਂ ਬਾਅਦ ਇਹਦੇ 'ਤੇ ਮੇਰਾ ਖਿਆਲ ਆਇਆ ਕੁਛ ਹੋਰ ਤਰੀਕੇ ਦੀ ਬਣਾਈ ਸੀ ਆਧੁਨਿਕ ਤਰੀਕੇ ਨਾਲ ਮੈਂ ਉਸ ਹੁਣ ਚੱਕਿਆ ਉੱਥੇ ਮੈਂ ਅੰਗੂਠੇ ਦਾ ਖੋਲਾ ਜਿਹਾ ਮਾਰਿਆ ਉਹਦੇ ਜਦੋਂ ਦੀ ਆਵਾਜ਼ ਅਸੀਂ ਜਦੋਂ ਕਾਲਜ ਵਿੱਚ ਜਦੋਂ ਸਾਨੂੰ ਫਰਮਾਇਸ਼ ਆਉਣੀ ਭਾਜੀ ਸੁਣਾਓ ਬਾਬੇ ਸੁਣਾਓ ਉਹਦੇ ਸੁਣਾਓ ਇਹਨੂੰ ਭਾਈ ਬੇਕਦਰਾ ਨਾਲ ਮੈਂ ਹੁਣ ਵਜਾ ਨਹੀਂ ਸਕਦਾ ਆ ਮੇਰੇ ਅੱਟਣ ਅਜੇ ਤੱਕ ਵੀ ਪਿਆ ਤੇਜ਼ ਵਜਾਉਂਦਾ ਕਿਉਂਕਿ ਨਹੀਂ ਬਾਈ ਬੇਈ ਸਖ਼ਤ ਹੁੰਦਾ ਉਹਦੇ 'ਚੋਂ ਆਵਾਜ਼ ਕੱਢਣੀ ਜ਼ੋਰ ਦੀ ਮਾਰਨਾ ਪੈਂਦਾ ਕਈ ਵਾਰੀ ਉਹ ਸੌਫਟ ਲੈਂਥ ਬਾਲ ਸੌਫਟ ਜਿਹੜੀ ਲੱਕੜ ਹੁੰਦੀ ਸੀ ਉਹਦੇ 'ਚੋਂ ਥੋੜ੍ਹਾ ਜਿਹਾ ਮਾਰਨ ਵਾਲੇ ਅਤੇ ਇਹ ਤਾਂ ਫਿਰ ਹੋਰ ਚਮੜਾ ਸੀ ਕਿਉਂਕਿ ਜਿਹੜਾ ਬਣਿਆ ਹੀ ਉੱਥੇ ਬਾਅਦ ਪਹਿਲਾਂ ਮੈਂ ਬੋਲ ਕਰ ਦਿੱਤਾ ਬੱਕਰਾ ਜਦੋਂ ਟੁੰਬੀ 'ਤੇ ਚੜ੍ਹ ਜਾਂਦਾ ਮੈਂ ਬੱਕਰੇ ਦੀ ਮਾਰ ਕੇ ਟੁੰਬੇ ਖੱਲ ਬਣਾਉਂ ਮੈਂ ਮਤਲਬ ਈਗੋ ਮੈਂ ਬੱਕਰੇ ਦੀ ਮਾਰ ਕੇ ਟੁੰਬੇ ਖੱਲ ਬਣਾਉਂ ਜਦ ਤੱਕ ਮੈਂ ਨਾ ਮਰੇ ਤੂੰ ਬੋਲੇਗਾ ਸੁਣਦੀ ਮੈਂ ਮਰੀ ਮਰੀਆਂ ਲੱਖ ਕਰੋੜ ਸੁਣਦੀ ਮੈਂ ਮਰੀ ਮੈਂ ਸੁਣਦੀ ਮੈਂ ਮਰੀ ਮਰੀਆਂ ਲੱਖ ਕਰੋੜ ਜਿਸ ਨੂੰ ਸੁਣਨਾ ਆ ਗਿਆ ਬੋਲਣ ਦੀ ਚੱਲ ਜੀ ਜੀ ਬਾਬੂ ਜੀ ਜੀ ਸਤਿ ਸ਼੍ਰੀ ਅਕਾਲ ਜੋ ਕੈਸਟ ਵੀ ਦੇਖਦੇ
ਤੁਹਾਡਾ ਗੀਤ ਆਇਆ ਤੇ ਤੱਕ ਬਣਿਆ ਭਰਾ ਤੱਕ ਬਣਿਆ ਤੇ ਭਰਾ ਮਤਲਬ ਦੇਖਿਆ ਉਹ ਯਾਦ ਮੈਂ ਉਹ ਕਿਹੜਾ ਗੀਤ ਉਹ ਗੀਤ ਸੀ ਦਿਲ ਦਾ ਮਾਮਲਾ ਦਿਲ ਦਾ ਮਾਮਲਾ ਹੈ ਮਾਮਲਾ ਕਰਦੋ ਹੈ ਪੀੜ ਤੇਰੇ ਦਾਮ ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵੱਲ ਸਾਨੂੰ ਕਿੰਨੀ ਸੋਹਣੀ ਲੱਗਦੀ ਦਿੱਤਾ ਸੱਜਣਾ ਵੇ ਕਈ ਉਹ ਝਗੜੇ ਕਰੀ ਗਏ ਇੰਜ ਨਹੀਂ ਕਰੀ ਗਏ ਇਹ ਗੀਤ ਜਦੋਂ ਮਤਲਬ ਪਹਿਲੀ ਵਾਰੀ ਆਏ ਉਹਨਾਂ ਨੂੰ ਗੀਤਾਂ ਨੂੰ ਲੈ ਕੇ ਹੀ ਹਰੀਦੱਤ ਜੀ ਨੇ ਫਿਲਮ ਬਣਾ ਦਿੱਤੀ ਮਾਮਲਾ ਗੜਬੜ ਮਗਰ ਦਿਲ ਦਾ ਮਾਮਲਾ ਸੀ ਉਹਦਾ ਨਾਮ ਮਗਰ ਦਿਲ ਦਾ ਮਾਮਲਾ ਮੇਹਰ ਮਿੱਤਲ ਜੀ ਨੇ ਜਿਹੜੇ ਸਾਡੇ ਕੋਮੇਡੀਅਨ ਟੋਪ ਦੇ ਕੋਮੇਡੀਅਨ ਹੋਏ ਉਹਨਾਂ ਨੇ ਆਪਣੇ ਨਾਮ 'ਤੇ ਰਜਿਸਟਰ ਕਰਵਾ ਕਿ ਮੈਂ ਫਿਲਮ ਬਣਾਉਣੀ ਉਹਦਾ ਨਾਂ ਰੱਖੂੰਗਾ ਦਿਲ ਦਾ ਮਾਮਲਾ ਹੁਣ ਸਾਨੂੰ ਹੁਣ ਨਾਂ ਨਾ ਸੁਣ ਫਿਲਮ ਦਾ ਉਹ ਕਹਿੰਦੇ ਚਲੋ ਫਿਰ ਆਪਾਂ ਕਰਦੇ ਦਿਲ ਦਾ ਮਾਮਲਾ ਤਾਂ ਨਹੀਂ ਮਿਲੇ ਹੁਣ ਚਲੋ ਮਾਮਲਾ ਗੜਬੜ ਵਾਲਾ ਉਹ ਫਿਰ ਉਹਦੇ 'ਚ ਸਾਰੇ ਗਾਣੇ ਜਿਹੜੇ ਮੇਰੇ ਪ੍ਰਚਲਿਤ ਸੀਗੇ ਮਸ਼ਹੂਰ ਸੀ ਉਹ ਟਰੱਕਾਂ ਵਾਲੇ ਉਹ ਜਿਹੜੇ ਫਿਰ ਟਰੱਕ ਲੋਡ ਹੁੰਦੇ ਸੀ ਅਤੇ ਵਿਕ ਜਾਂਦੇ ਸੀ ਬੜੀ ਕਿਰਪਾ ਸੀ ਗੁਰੂ ਮਾਮਲਾ ਜਦੋਂ ਮੋੜ ਲੱਗਦੀ ਹੈ ਨਾ ਸੱਚੀ ਸਰਕਾਰ ਸੌ ਰੱਬ ਦੀ ਬਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋੜ ਸਰਕਾਰ ਸੋ ਮੋੜ ਐਸੀ ਲੱਗੀ ਵੀ ਦਿਲ ਦੇ ਮਾਮਲੇ ਦੇ ਉੱਤੇ ਕਿਉਂਕਿ ਦੂਰਦਰਸ਼ਨ ਤੋਂ ਸ਼ੁਰੂ ਹੋਏ ਮੈਂ ਮੇਰਾ ਦੂਰਦਰਸ਼ਨ ਜਿਹੜਾ ਅਕੀਦਾ ਹੈ ਮੇਰੀ ਪਤਨੀ ਹੈ ਪੂਜਾ ਹੈ ਪਾਠ ਹੈ ਕਿਉਂਕਿ ਉੱਥੋਂ ਹੀ ਤਾਂ ਮੇਰਾ ਸ਼ੁਰੂਆਤ ਹੈ ਮੈਂ ਅਜੇ ਵੀ ਜਦੋਂ ਜਾਂਦਾ ਉੱਥੇ ਪਹਿਲਾਂ ਨਮਸਕਾਰ ਉਹਦੀ ਦੇਹੜੀ ਕਰਦਾ ਉਹਦੀ ਦੇਹੜੀ 'ਤੇ ਮੱਥਾ ਟੇਕਦਾ ਇਸ ਜਗ੍ਹਾ ਤੋਂ ਮੇਰੀ ਰੋਟੀ ਤੋਂ ਸ਼ੁਰੂ ਇਸ ਰੋਟੀ ਤੋਂ ਇਸ ਜਗ੍ਹਾ ਤੋਂ ਮੈਨੂੰ ਮਾਣ ਸਤਿਕਾਰ ਇਹ ਇਹ ਚੀਜ਼ਾਂ ਮਤਲਬ ਉਸ ਵੇਲੇ ਦੀਆਂ ਮੈਂ ਹੁਣ ਬਿਆਨ ਨਹੀਂ ਕਰ ਸਕਦਾ ਕਿ ਉਹ ਟਰੱਕ ਜਿਹੜੇ ਜਾਂਦੇ ਸੀਗੇ ਉਹ ਕੈਸਟ ਜਿਹੜੀ ਹੁੰਦੀ ਸੀ ਉਹਦਾ ਕੈਸਟ ਦਾ ਸਵਾਦ ਬਣਾਉਂਦਾ ਕਿਤੇ ਟੇਢੀ ਵੀ ਹੋ ਜਾਂਦੀ ਸੀ ਫਿਰ ਪੈਨਸਲ ਪਾ ਕੇ ਨਾ ਹਾਂਜੀ ਸਰੰਦ ਸਿਟੀ ਦੇ ਵਿੱਚ ਉੱਥੇ ਸਾਡੇ ਦਾਦੀ ਪਿੱਛੋਂ ਆਏ ਸੀ ਤੇ ਉਸ ਵੇਲੇ ਰੋਡ ਵੀ 4:30 ਇਸੇ ਪਾਇਰੇਸੀ ਦੀ ਉਹਦੇ ਵਿੱਚ ਮਾਨ ਸਾਹਿਬ ਦਾ ਤੁਸੀਂ 70% ਸ਼ੇਅਰ ਕੀਤੀ ਉਸ ਵੇਲੇ ਮਾਨ ਸਾਹਿਬ ਦੇ ਬਹੁਤ ਜ਼ਿਆਦਾ ਗਾਣੇ ਬਹੁਤ ਜ਼ਿਆਦਾ ਚਲੋ ਟੈਸਟਾਂ ਵਗੈਰਾ ਸੀ ਕਿਉਂਕਿ ਸਾਰੇ ਗਾਣਾ ਸੀ ਸਾਰੇ ਗਾਣਾ ਐਚ ਐਮ ਵੀ ਰਿਲੀਜ਼ ਮਾਸਟਰ ਵੋਇਸ ਸੀ ਉਹਨਾਂ ਦੀ ਫੈਕਟਰੀ ਸੀ ਕਲਕੱਤੇ ਅਤੇ ਕਲਕੱਤੇ ਤੋਂ ਇੱਕ ਟਰੱਕ ਦੇ ਵਿੱਚ ਓਨਲੀ 50,000 ਕੈਸੇਟ ਚੱਲਦੀ ਸੀ ਉਹਨੂੰ 4 ਦਿਨ ਲੱਗਦੇ ਸੀ ਤਿਆਰ ਅਤੇ ਉਹ 4:30 ਦਾ ਕੈਸੇਟ ਰੋਜ਼ ਪੰਜਾਬ ਦੀ 50-70% ਮਾਨ ਸਾਹਿਬ ਬਾਕੀ ਕੁਛ ਇੱਕ ਚੀਜ਼ ਹੋਰ ਕਹੋ ਜਦੋਂ ਜਿਹੜੀ ਕੰਪਨੀ ਸੁਣੀਆਂ ਸੀ ਨਾ ਉਹਨਾਂ ਨੇ ਕਦੀ ਨਹੀਂ ਕਹਿਣਾ ਮਤਲਬ ਬਹੁਤ ਘੱਟ ਕੰਪਨੀਆਂ ਕਹਿੰਦੇ ਕਿ ਬਹੁਤ ਵਧੀਆ ਉਹਨਾਂ ਨੇ ਕਹਿਣਾ ਨਹੀਂ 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 ਚਲਾ ਨਹੀਂ ਅਗਲੀ ਐਲਬਮ ਫਿਰ ਵੀ ਅਗਲੀ ਐਲਬਮ ਤੇ ਯਾਰ ਮਤਲਬ ਚਲਾ ਨਹੀਂ ਹੈ ਤੁਸੀਂ ਮੰਗਦੇ ਹੋ ਦੂਜੀ ਐਲਬਮ ਮਤਲਬ ਮੋਸਟ ਆਫ ਦਾ ਕੰਪਨੀ ਕਹੀ ਦੋ ਮੈਡਮ ਐਸਾ ਹੋ ਗਿਆ ਮੈਡਮ ਐਸਾ
ਅਰੇ ਯਾਰ ਹੋ ਗਿਆ ਸੀ, ਮੈਨੂੰ ਦੁਬਾਰਾ ਕਹਿੰਦੇ ਤੁਸੀਂ ਲੈ ਲਓ, ਬਹੁਤ ਵਧੀਆ ਦਿੱਤਾ ਇਹਨਾਂ ਨੇ, ਨਹੀਂ ਕਿਹਾ ਮੈਨੂੰ ਕਦੇ ਐਨੀ ਕਿਵੇਂ ਸਾਹਮਣੇ ਬੈਠੇ ਸੀ ਇਹ ਵਰਡ ਨੂੰ ਕੰਪਲੀਟਡ ਕੀਤਾ ਗਿਆ ਬਾਬੂ ਸਾਰੇ ਬਾਬਿਓ। ਮੈਂ ਸ਼ਿਵ ਪਰ ਬਦਾਲੀ ਸਾਹਿਬ ਜੀ ਦਾ ਬਹੁਤ ਬੜੀ ਬਹੁਤ ਬੜੀ ਵੱਡਾ ਹੋਈ। ਜਦੋਂ ਮੈਂ ਪਟਿਆਲੇ ਆਇਆ ਤਾਂ ਮੈਂ ਮੇਰੀ ਸਭ ਤੋਂ ਵੱਡੀ ਤਮੰਨਾ ਇਹ ਸੀ ਕਿ ਮੈਂ ਦਰਸ਼ਨ ਕਰੂੰ ਬਦਾਲੀ ਸਾਹਿਬ। ਉਹ ਪਾਣਾ ਇਹ ਵਕਤ ਗਿਆ ਕਿ ਉਹਨਾਂ ਨੇ ਜਾਣਾ ਸੀ, ਕੁਛ ਸ਼ਬਦ ਉਹਨਾਂ ਦੇ ਮਤਲਬ ਉਹਨਾਂ ਦੇ ਜ਼ੁਬਾਨ ਤੋਂ ਨਿਕਲੇ ਹੋਏ, ਉਹਦੇ ਵਿੱਚ ਵੀ ਮਤਲਬ ਜਿਹੜੀ ਬੀਬੀ ਸੀ ਉਹਦੇ ਵਿੱਚ ਉਹਨਾਂ ਨੇ ਬਾਬਿਓ ਸ਼ਬਦ ਬਾਬਿਓ ਗੁਰਬਾਣੀ ਦੇ ਵਾਕ ਉਹ ਬਹੁਤ ਯੂਜ ਕਰਦੇ ਸੀ। ਪ੍ਰਭ ਜੀ ਤੁਸੀਂ ਕਿਹੜੀ ਉਮਰਿਆ, ਪ੍ਰਭ ਜੀ, ਪ੍ਰਭ ਜੀ ਮੈਨੂੰ ਗੀਤ ਉਧਾਰਾ ਹੋ, ਪ੍ਰਭ ਜੀ ਗੀਤ ਉਧਾਰਾ ਹੋ, ਗੀਤ ਉਧਾਰਾ ਹੋਰ ਦਿਓ, ਮੇਰੀ ਬੁਝਦੀ ਜਾਂਦੀ ਅੱਗ ਅੰਗਾਰਾ ਹੋ। ਇਸ ਤਰ੍ਹਾਂ ਦੇ ਸ਼ਬਦ ਬਟਾਲਵੀ ਸਾਹਿਬ ਨੇ ਬਹੁਤ ਜਿਹੜੇ ਗੁਰਬਾਣੀ ਦੇ ਵਿੱਚੋਂ ਵਿਕਾਸ ਜਿਹੜੀ ਉਹਦੇ ਵਿੱਚ ਬਾਬਿਓ ਸ਼ਬਦ ਜਿਹੜਾ ਮੇਰੇ ਅੰਦਰ ਵੱਜ ਜਾਂਦੇ ਔਰ ਮੈਂ ਬੋਲਣਾ ਸ਼ੁਰੂ ਕਰਤਾ। ਉਹ ਬੋਲਣਾ ਸ਼ੁਰੂ ਕੀਤਾ ਮੇਰੇ ਜਿਹੜੇ ਸਰੋਤੇ ਆ ਉਹਨਾਂ ਨੇ ਉਹ ਚੀਜ਼ ਪਕੜ ਲਈ। ਉਹ ਫਿਰ ਮੈਨੂੰ ਵੀ ਬਾਬਿਓ ਵੀ ਬਾਬਿਓ ਬਾਬਿਓ ਕਹਿਣ ਹੁਣ ਬਾਬਾ ਜੀ ਕਹਿਣ ਲੱਗ ਗਏ। ਹਾਲਾਂਕਿ ਮੈਂ ਬਾਬਾ ਜੀ ਨੇ ਮੈਂ ਕਹਿਣਾ ਯਾਰ ਇਹ ਚੀਜ਼ਾਂ ਪਹੁੰਚੇ ਹੋਏ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਰਮਗੀਆਂ ਦੀ ਲੋਕਾਂ ਦੇ ਪੈਰ ਛੂਹਣ ਵਾਲੀ ਗੱਲ ਅਸੀਂ ਇਸ ਦੇ ਕਾਬਿਲ ਨਹੀਂ ਹੈ। ਉਹ ਸਾਨੂੰ ਕਈ ਉਸ ਜਗ੍ਹਾ ਤੇ ਨਾ ਆਏ ਇਸ ਤਰ੍ਹਾਂ ਕਰ ਕੋਸ਼ਿਸ਼ ਨਹੀਂ ਅਸੀਂ ਕੋਸ਼ਿਸ਼ ਕਰਾਂਗੇ ਕਰਾਂਗੇ ਉਹ ਬਿਜਲੀ ਬੋਰਡ ਵੀ ਕਮਾਲ ਸੀ। ਮੈਂ ਆਪਣੀ ਇੱਕ ਮੈਂ ਉਸ ਠੀਕ ਹੈ ਮੈਂ ਛੋਟੀ ਜਿਹੀ ਇੱਕ ਮੈਂ ਗਲਤੀ ਜਿਹੜੀ ਮੈਂ UDC ਦੇ ਹੁੰਦੇ ਹੋਏ ਮੈਨੂੰ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲ ਗਈ ਮੈਂ UDC ਦੀ ਜਿਹੜੀ ਮੇਰੀ ਪੋਸਟ ਸੀਗੀ ਜਿਹੜੀ ਜਗ੍ਹਾ ਮੇਰੀ ਕੁਰਸੀ ਮਿਲੀ ਮੈਨੂੰ ਮਿਲੀ ਸੀ ਮੈਂ ਮਾਫ਼ ਕਰਨਾ ਕਿ ਮੈਂ ਪਰ ਮੈਨੂੰ ਅੱਛਾ ਲੱਗੂਗਾ ਕਹਿਣ ਦੇ। ਹਾਂਜੀ ਤੁਸੀਂ ਸੁਣੀ ਤਾਂ ਮੇਰੀ ਸੀਗੀ ਡਾਕ ਵੰਡਣ ਦੇ ਉੱਤੇ ਜਿਹੜੀ ਡਾਕ ਆਉਂਦੀ ਸੀ ਸਾਡਾ ਚੀਫ ਆਡੀਟਰ ਦਾ ਆਫਿਸ ਹੁੰਦਾ ਸੀਗਾ ਉਹਦੇ ਵਿੱਚ ਜਿਹੜੀ ਵੀ ਡਾਕ ਆਉਂਦੀ ਸੀ ਉਹ ਮੈਂ ਆ ਕੇ ਪ੍ਰਸਾਰਿਤ ਕਰਦੀ ਸੀ। ਮੈਂ ਉਹਨਾਂ ਨੂੰ ਦੇਣੀ ਜਿਹੜੇ ਉਹਦੇ ਨਾਲ ਕਨੈਕਟਰ ਸੀ ਉਹ ਉਹਨਾਂ ਨੂੰ ਦੇਣੇ ਹੁੰਦੇ ਸੀ ਅਤੇ ਮੈਂ ਪਤਾ ਚੱਕ ਕੇ ਮੈਂ ਇੰਨੇ ਕੱਟੇ ਹੋ ਗਏ ਹੁਣ ਕੀ ਕਰਾਂ। ਮੈਂ ਬੋਰੀ ਰੱਖੀ ਵੀ ਸੀ ਮੈਂ ਫਿਰ ਬੋਰੀ 'ਚ ਪਾ ਪੂ ਕੇ ਉੱਪਰ ਟੰਗ ਦੇਣੀ
ਉਹ ਕਈ ਦਿਨ ਇਸੇ ਤਰ੍ਹਾਂ ਦਾ ਚੱਲਦਾ ਰਿਹਾ ਹੈ ਕਿ ਮੈਨੂੰ ਸਾਡੇ ਜਿਹੜੇ ਪ੍ਰਧਾਨ ਜੀ ਜਿਹੜੇ ਸੀਗੇ ਸਾਡੇ ਸਾਡਾ ਆਫਿਸਰ ਤਾਂ ਉਹਨਾਂ ਨੇ ਕਹਿੰਦੇ ਵੀ ਕਿੱਥੇ ਜਾਂਦੀ ਹੈ ਡਾਕ ਕਿੱਥੇ ਜਾਂਦੀ ਆਉਂਦੀ ਸਾਡੇ ਕੋਲ ਉਹਨਾਂ ਦੀਆਂ ਚਿੱਠੀਆਂ ਆ ਰਹੀਆਂ ਉਹਨਾਂ ਦੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਵੀ ਅਸੀਂ ਇੰਨੀਆਂ ਮਤਲਬ ਜਿਹੜੀਆਂ ਇੱਥੋਂ ਭੇਜੀਆਂ ਉਹ ਚਿੱਠੀਆਂ ਕਿੱਧਰ ਗਈਆਂ ਉਹ ਕਹਿੰਦੇ ਉਹ ਬੰਦੇ ਦਾ ਪਤਾ ਕਰੋ ਜਿਹੜਾ ਚਿੱਠੀਆਂ ਵੰਡਦਾ ਤਾਂ ਚਿੱਠੀਆਂ ਉਹ ਜਦੋਂ ਫਿਰ ਮੈਨੂੰ ਪੇਸ਼ ਹੋਣਾ ਪਿਆ ਜੀ ਉਹਨਾਂ ਦੇ ਪੇਸ਼ ਹੋਏ ਤੇ ਉਹ ਕਹਿੰਦੇ ਵੀ ਉਹ ਕਿੱਥੇ ਹੈ ਡਾਕ ਇੰਨੀ ਆਈ ਹੈ ਸਾਰੇ ਨੂੰ ਦਿੰਦਾ ਕਿਉਂ ਨਹੀਂ ਇਹ ਕਿਆ ਆਪਣਾ ਮਜ਼ਾਕ ਬਣਾ ਰੱਖਿਆ ਕਾਹਦੇ ਵਾਸਤੇ ਪੁੱਛਿਆ ਹੈ ਜਦੋਂ ਬਹੁਤ ਗਰਮ ਹੋ ਗਏ ਮੇਰੇ ਮੂੰਹ ਤੋਂ ਸ਼ਬਦ ਨਹੀਂ ਨਿਕਲੇ ਉਹ ਵੀ ਰੋਣਾ ਹੀ ਨਿਕਲਿਆ ਮੇਰੇ ਮੂੰਹ ਚੋਂ ਨਹੀਂ ਮੇਰੀਆਂ ਅੱਖਾਂ ਮੇਰਾ ਦਿਲ ਭਾਵਕ ਹੋ ਗਿਆ ਮੈਂ ਉਹਨੂੰ ਕੀ ਦੱਸਾਂ ਕਿ ਮੇਰੀ ਤਕਲੀਫ ਕੀ ਹੈ ਮੈਂ ਇਸ ਕੰਮ ਵਾਸਤੇ ਨਹੀਂ ਬਣਿਆ ਮੈਂ ਆਇਆ ਨਹੀਂ ਮੈਂ ਲਾਇਆ ਗਿਆ ਮੇਰੀ ਕੁਦਰਤ ਹੈ ਮੇਰੀ ਪਤਾ ਨਹੀਂ ਮੇਰੀ ਡੈਸਟੀਨੇਸ਼ਨ ਕਿੱਥੇ ਲੈ ਮਤਲਬ ਜਿਹੜੀ ਇਹ ਡੈਸਟੀ ਕਿੱਥੇ ਲੈ ਕੇ ਜਾਣੀ ਸੋ ਮੈਂ ਪੂਰੀ ਕਰ ਲਵਾਂ ਬਸ ਉਹ ਜਦੋਂ ਮੇਰੀਆਂ ਅੱਖਾਂ ਜੀ ਪੂਰੀ ਦੇਖ ਲਓ ਉਹ ਅਫਸਰ ਵੀ ਵੇਖ ਲਈ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਬੱਚੇ ਪਲੀਜ਼ ਤੂੰ ਮੈਂ ਚੱਲ ਐਂ ਦੱਸ ਦੇ ਪਈ ਕਿੱਥੇ ਹੈ ਕਿੱਥੇ ਬਸ ਤੁਹਾਨੂੰ ਉਹ ਦੇ ਦੇ ਬਾਕੀ ਤੇਰਾ ਕਿਉਂ ਕੋਈ ਕੰਮ ਨਹੀਂ ਮਤਲਬ ਤੈਨੂੰ ਕੋਈ ਤਕਲੀਫ ਮੈਂ ਆਪਣੀ ਪੌੜੀ ਲਾਈ ਬੋਰੀ ਕੱਢੀ ਬੋਰੀ ਲਿਆ ਕੇ ਉਹਦੇ ਸਾਹਮਣੇ ਰੱਖ ਦਿੱਤੀ ਮੈਨੂੰ ਕਿਤੇ ਕਾਕਾ ਤੂੰ ਚੱਲ ਕੋਈ ਨਹੀਂ ਪੈਰ ਚਾਹ ਪੀ ਆ ਉਹ ਫਿਰ ਉਹਨਾਂ ਨੇ ਆਪਣੇ ਆਪ ਵੰਡ ਲਈ ਉਹ ਤਾਂ ਜਿਹੜਾ ਉਹ ਜਿਹੜੇ ਲੋਕ ਸੀਗੇ ਨਾ ਇੰਨੇ ਕਦਰ 'ਚ ਉਹਨਾਂ ਨੇ ਫਿਰ ਕਦੇ ਨਹੀਂ ਮੰਨੀ ਉਹਨਾਂ ਨੇ ਕਿਹਾ ਵੀ ਆਪਣੀ ਡਾਂਸ ਆਪ ਦੇਖੋ ਇਹ ਨਹੀਂ ਕਰੋ ਪਤਾ ਨਹੀਂ ਉਹਨਾਂ ਦੇ ਸ਼ਾਇਦ ਉਹਨਾਂ ਦੇ ਜ਼ਿਹਨ ਨੇ ਕਿਸੇ ਹੀਰੇ ਦੀ ਪਰਖ ਕਰ ਲਈ ਸੀ ਉਹਨੇ ਥੋੜ੍ਹੇ ਦਿਨਾਂ ਬਾਅਦ ਮੇਰਾ ਗੀਤ ਆ ਟੈਲੀਵਿਜ਼ਨ ਟੈਲੀਵਿਜ਼ਨ 'ਤੇ ਜੋ ਗੀਤ ਆਇਆ ਤਾਂ ਉਹ ਸਾਰੇ ਨੇ ਦੇਖਿਆ ਉਹ ਸਾਰੇ ਜਾ ਕੇ ਪ੍ਰਾਊਡ ਫੀਲ ਕਰਦਾ ਕੋਈ ਬੰਦਾ ਕਿ ਯਾਰ ਇਹ ਤਾਂ ਸਾਡੇ ਮਤਲਬ ਇਹ ਤਾਂ ਮੇਰਾ ਹੀ ਬੱਚਾ ਹੈ ਇਹ ਤਾਂ ਸਾਡੇ ਨਾਲ ਹੀ ਕੰਮ ਕਰਦਾ ਮੇਰੇ ਤਹਿਤ ਕੰਮ ਕਰਦਾ ਮੇਰੇ ਅੰਡਰ ਕੰਮ ਕਰਦਾ ਉਹ ਸਾਰੀਆਂ ਚੀਜ਼ਾਂ ਹੋਈਆਂ ਤਾਂ ਉਹ ਫਿਰ ਮੈਨੂੰ ਲੱਗਿਆ ਕਿ ਇਸ ਬੰਦੇ ਨੇ ਮੇਰੇ 'ਤੇ ਕਿਰਪਾ ਕੀਤੀ ਉਸ ਵੇਲੇ ਤਾਂ ਉਹਨਾਂ ਨੇ ਕਿੰਨੇ ਮੇਰੇ ਖਿਆਲ 2 ਸਾਲ ਮੈਨੂੰ ਮਤਲਬ ਮੇਰੀ ਤਨਖਾਹ ਮਿਲਦੀ ਸੀ ਮੈਨੂੰ ਪਰ ਮੈਂ ਕਦੇ ਬੋਨਸ ਨਹੀਂ ਲਿਆ ਮੈਂ ਕਿਹਾ ਯਾਰ ਮੈਂ ਕੰਮ ਕਰਦਾ ਨਹੀਂ ਜਿੰਨਾ ਕੁ ਕਰਦਾ ਉਹਨੇ ਮੈਨੂੰ ਮੇਰੀ ਤਨਖਾਹ ਮਤਲਬ ਮੈਂ ਬੋਨਸ ਨਹੀਂ ਲੈਣਾ ਕਿਉਂਕਿ ਮੈਂ ਵੱਧ ਕਰਦਾ ਕਹਿੰਦਾ ਨਹੀਂ ਨਹੀਂ ਆਹ ਭਰ ਦੇ ਆਹ ਮੈਡੀਕਲ ਦਾ ਬਣਾ ਦੇ ਆਹ ਫਲਾਣੇ ਮੈਂ ਕਹਿੰਦਾ ਚੋਰੀਆਂ ਨਹੀਂ ਕਰ ਸਕਦਾ ਮੈਂ ਜਿੰਨਾ ਕੁ ਮੈਨੂੰ ਮਿਲਿਆ ਨਾ ਉਹਨੇ ਕੀ ਕਰ ਸਕਦਾ ਸੋ ਮੈਂ ਉਹਨਾਂ ਦੇ ਸਦਕੇ ਜਾਵਾਂ ਕੁਰਬਾਨ ਜਾਵਾਂ ਜਿਹੜੇ ਜਿਹਨਾਂ ਨੇ ਮੇਰੇ ਲਈ ਇੰਨਾ ਪਿਆਰ ਕੀਤਾ ਸਰਕਾਰ ਜੀ ਔਰ ਫਿਰ ਮੈਨੂੰ ਸੈਕਟਰੀ ਸਾਹਿਬ ਸਾਡੇ ਸੀਗੇ ਉਹਨਾਂ ਦੀ ਬਹੁਤ ਵੱਡੀ ਪੋਸਟ ਸੀ ਉਹ ਕਹਿੰਦੇ ਯਾਰ ਗੁਰਦਾਸ ਤੈਨੂੰ ਤੇਰੀ ਨੌਕਰੀ ਕਰ ਤਾਂ ਰਿਹਾ ਤੈਨੂੰ ਸਰਕਾਰ ਪੈਸੇ ਦੇ ਰਹੀ ਮੈਂ ਕਿਹਾ ਮੈਨੂੰ ਦੱਸੋ ਕੀ ਕਰਨਾ ਉਹ ਕਹਿੰਦੇ ਕਿ ਅਸਤੀਫਾ ਦੇ ਲਈ ਯਾਰ ਇੱਕ ਮੁੰਡਾ ਮਤਲਬ ਨਵਾਂ ਆ ਵਿਚਾਰਾ ਗਰੀਬ ਘਰ ਤੋਂ ਆਏ ਅਤੇ ਉਹਦੀ ਨੌਕਰੀ ਮਿਲ ਜਾਏਗੀ ਉਹਦੀ ਰੋਟੀ ਰੋਟੀ ਲੱਗ ਜਾਏਗੀ ਤੁਸੀਂ ਤਾਂ ਮਾਲਕ ਨੇ ਤੁਹਾਨੂੰ ਦਿੱਤਾ ਹੀ ਹਾਲੇ ਨਹੀਂ ਨਾ ਦੇਤਾ ਕੀ ਕਰੀ ਤੁਸੀਂ ਮਜ਼ਾਕ ਹੀ ਦੇ ਮੈਂ ਕਿਹਾ ਮੈਂ ਤੁਹਾਨੂੰ ਨਹੀਂ ਕਰਵਾ ਮੈਂ ਉਦੋਂ ਹੀ ਕਰਦਾ ਉਹ ਮੈਨੂੰ ਫਿਰ ਬਾਅਦ 'ਚ ਜਦੋਂ ਇਹਨਾਂ ਦੀ ਚਿੱਠੀ ਆ ਗਈ ਇਲੈਕਟ੍ਰੀਸਿਟੀ ਬੋਰਡ ਦੀ ਕਹਿੰਦੇ ਭਾਈ ਨੂੰ ਪਹਿਲਾਂ ਮਹੀਨਾ ਦੱਸਣਾ ਪੈਣਾ ਦੱਸਣਾ ਚਾਹੀਦਾ ਸੀ ਕਿ ਮੈਂ ਅਸਤੀਫਾ ਦੇ ਰਿਹਾ ਕਹਿੰਦੇ ਕਹਿੰਦੇ ਇੰਨੇ ਦਿਨਾਂ ਦੀ ਤਨਖਾਹ ਪੂਰੀ ਕੱਢੋ ਇੰਨੇ ਮਹੀਨਿਆਂ ਦੀ ਤਨਖਾਹ ਕੱਢੋ ਮੈਂ ਕਿਹਾ ਮੈਂ ਤਾਂ ਕਿਸੇ ਦਿਨ ਪ੍ਰੋਗਰਾਮ ਕਰਵਾ ਲੈਣਾ
ਇਹਨਾਂ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਪ੍ਰੋਗਰਾਮ ਕੀਤਾ ਔਰ ਗੀਤ ਲਿਖਿਆ ਦੇਖੋ ਉਹਨਾਂ ਦੇ ਉੱਤੇ ਲਿਖਿਆ ਕਿਉਂਕਿ ਜਿਹੜੇ ਘਰ ਦਾ ਖਾਈਏ ਜਿਹੜੀ ਥਾਲੀ ਦਾ ਖਾਈਏ ਜਿਹੜੇ ਮਹਿਕਮੇ ਦਾ ਖਾਈਏ ਉਹਦਾ ਸਤਿਕਾਰ ਮਨ ਦੇ ਵਿੱਚ ਰਹਿਣਾ ਜ਼ਰੂਰੀ ਸੋ ਮੇਰੇ ਅੰਦਰ ਸੀਗਾ ਮੈਂ ਉਹ ਪੇਸ਼ ਕਰ ਰਿਹਾ ਮੇਰੀ ਲਾਈਨਾਂ ਜਿਹੜੀਆਂ ਹੈਗੀਆਂ ਕਿ ਵਾਹ ਨਹੀਂ ਬਿਜਲੀਏ ਬਿਜਲੀ ਦੇ ਉੱਤੇ ਬਿਜਲੀ ਮਹਿਕਮੇ 'ਚ ਕੰਮ ਵਾਹ ਨਹੀਂ ਬਿਜਲੀਏ ਜਾ ਨਾ ਬਿਜਲੀਏ ਵਾਹ ਤੇਰੀ ਰੁਸ਼ਨਾਈ ਤੂੰ ਇੰਦਰ ਦੇ ਅਖਾੜੇ ਵਿੱਚੋਂ ਪਰੀ ਉਤਰ ਕੇ ਆਈ ਬੂੰਦ ਬੂੰਦ ਤੇਰੀ ਮੋਤੀ ਵਰਗੀ ਨਦੀਆਂ ਵਿੱਚ ਸਮਾਈ ਇਹ ਨਦੀਆਂ ਨੂੰ ਇਕੱਠੀਆਂ ਕਰਕੇ ਨੰਗਲ ਡੈਮ ਬਣਾਈ ਪਾਵਰ ਹਾਊਸ ਤੋਂ ਚੱਲਦੀ ਜਿਹੜੀ ਹੁਨਰਮੰਦਾਂ ਦੀ ਜਾਈ ਬਟਨ ਦਬਾਇਆ ਬਲ ਦੇ ਲਾਟੂ ਫੁੱਲ ਚੱਕਿਆ ਰੁਸ਼ਨਾਈ ਬਿਜਲੀ ਬੋਰਡ ਦੇ ਘਰਵਾਰੀ ਤੇ ਦੀਵੇ ਦੀ ਭਰਜਾਈ ਬਿਜਲੀ ਨੇ ਗੁਰਦਾਸ ਮਾਨ ਨੂੰ ਇੱਜ਼ਤ ਬੜੀ ਪਹੁੰਚਾਈ ਸਦਕੇ ਜਾਵਾਂ ਉਹਨਾਂ ਦੇ ਜਿਹਨਾਂ ਨੇ ਘਰ ਘਰ ਵਿੱਚ ਪਹੁੰਚਾਈ ਲੱਖ ਲਾਂ ਤਾਂ ਚੋਰਾਂ ਨੇ ਜਿਹੜੇ ਬੈਠੇ ਰੋਟੀ ਲਾਏ ਇਸ ਬਿਜਲੀ ਨੂੰ ਉਹਨਾਂ ਹੀ ਵਰਤੋਂ ਜਿੰਨੀ ਲੋੜ ਹੈ ਪਾਈ ਨਹੀਂ ਤੇ ਹੋ ਜਾਵੇ ਬਿਜਲੀ ਦੇ ਚੱਲਦਾ ਬੜੀ ਕਿਰਪਾ ਬਸ ਕਿਰਪਾ ਹੀ ਆਉਣਾ ਵੀ ਕਿਰਪਾ ਹੀ ਦੇਖਣਾ ਵੀ ਕਿਰਪਾ ਮੇਰਾ ਸਵਾਲ ਇਹ ਧਿਆਨ ਰੱਖਣ ਵਾਲੀਆਂ ਗੱਲਾਂ ਇਹ ਤਾਂ ਧਿਆਨ ਚ ਉਤਰਨ ਵਾਲੀਆਂ ਗੱਲਾਂ ਜਿਹਨੂੰ ਆਮਦ ਕਹਿ ਲੈਂਦੇ ਸ਼ਾਇਰੀ ਦੀ ਆਮਦ ਨਹੀਂ ਤਾਂ ਲਿਖਿਆ ਹੀ ਨਹੀਂ ਜਾਂਦਾ ਕਿੰਨੇ ਕਿੰਨੇ ਦਿਨ ਨਹੀਂ ਬੈਠਿਆ ਲਈ ਨਹੀਂ ਕਈ ਵਾਰੀ ਕੁਛ ਸਬਜੈਕਟ ਮਿਲ ਜਾਂਦਾ ਤੁਹਾਨੂੰ ਦੇ ਦਿੱਤਾ ਜਾਂਦਾ ਜਿਵੇਂ ਫਿਲਮ ਹੈ ਫਿਲਮ ਵਾਸਤੇ ਇਹਨਾਂ ਨੇ ਕੋਈ ਕਿਹਾ ਡਾਇਰੈਕਟਰ ਨੇ ਕਿਹਾ ਮੂਵੀ ਡਾਇਰੈਕਟਰ ਨੇ ਕਿਹਾ ਕਿ ਯਾਰ ਇਹ ਲਾਈਨ ਨੂੰ ਚੇਂਜ ਕਰ ਦਿਓ ਇਹ ਥੋੜ੍ਹੀ ਜਿਹੀ ਸਿਚੁਏਸ਼ਨ ਦੇ ਮੁਤਾਬਕ ਜਾਂ ਡਾਇਰੈਕਟਰ ਨੇ ਕਿਹਾ ਸਟੋਰੀ ਰਾਈਟਰ ਨੂੰ ਵੀ ਉਸ ਦੇ ਮੁਤਾਬਕ ਲਿਖ ਇੱਕ ਸਿਚੁਏਸ਼ਨ ਦੇਣੀ ਪੈ ਜਾਂ ਤਾਂ ਉਹਦੇ ਮੁਤਾਬਕ ਲਿਖੇ ਜਾਂ ਫਿਰ ਜਿਹੜੇ ਆਪਣੇ ਲਿਖੇ ਆ ਉਹ ਮੇਰੀਆਂ ਉਤਰਨ ਵਾਲੀਆਂ ਚੀਜ਼ਾਂ ਤੋਂ ਹੀ ਬਣ ਮਿਊਜ਼ਿਕ ਮਿਊਜ਼ਿਕ ਮੇਰੇ ਅੰਦਰ ਹੀ ਉਹ ਚੱਲਦੀ ਹੈ ਚੀਜ਼ਾਂ ਜਾਂ ਬੋਲ ਆਉਂਦੇ ਉਤਰਦੇ ਪਰ ਜਾਂ ਮਿਊਜ਼ਿਕ ਉਤਰਦਾ ਮੈਂ ਕੋਈ ਚੀਜ਼ ਸੁਣਦਾ ਜਿਹੜੀ ਹਵਾ ਵਿੱਚ ਗੂੰਜ ਰਹੀ ਹੈ ਜਾਂ ਹਵਾ ਦੇ ਵਿੱਚ ਜੋ ਪ੍ਰਭਾਵ ਰਹਿੰਦਾ ਇੱਕ ਸਵਰ ਚੱਲਦਾ ਰਹਿੰਦਾ ਇੱਕ ਤਾਲ ਚੱਲਦੀ ਰਹਿੰਦੀ ਚਾਹੇ ਉਹ ਪਿੱਛੇ ਘੁੰਗੂ ਬੋਲਦਾ ਹੋਵੇ ਐ ਦੂਰ ਕਿਤੇ ਮਸ਼ੀਨ ਚੱਲਦੀ ਹੋਵੇ ਆਟੇ ਵਾਲੀ ਪਹਿਲਾਂ ਹੁੰਦੀ ਮਤਲਬ ਇਸ ਤਰ੍ਹਾਂ ਦਾ ਰਿਦਮ ਚੱਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਸਵਰ ਮੰਡਲ ਗ੍ਰਹਿ ਮੰਡਲ ਦੇ ਵਿੱਚ ਇਹ ਚੀਜ਼ਾਂ ਨੂੰ ਪਾਉਂਦਾ ਉਹਦੇ ਤੋਂ ਹੀ ਪਾ ਜੇ ਮੈਂ ਗੱਡੀ ਦੇ ਵਿੱਚ ਬੈਠਾ ਤਾਂ ਇੱਕ ਦੂਜਾ ਢਿੱਲਾ ਹੁੰਦਾ ਉਹ ਵੀ ਤਾਲ ਦੇ ਮੇਰੇ ਗੀਤ ਜ਼ਿਆਦਾਤਰ ਗੱਡੀ ਦੇ ਵਿੱਚ ਹੀ ਬਣਦੇ ਬਾਕੀ ਜਿਹੜੇ ਰਹਿੰਦੇ ਉਹ ਟੋਇਲਟ ਜਾ ਕੇ ਦੇ ਜਿਹੜੇ ਅਗਲੇ ਹੈ ਲੱਗੀਆਂ ਨੇ ਮੌਜਾਂ ਲਾਈ ਰੱਖੀ ਸੋਹਣਿਆ ਚੰਗੇ ਆਕੇ ਮੰਦੇ ਨਿਭਾਈ ਰੱਖੀ ਸੋਹਣਿਆ ਨਿਭਾਈ ਰੱਖੀ ਨਿਭਾਈ ਰੱਖੀ
ਮੈਂ ਚੰਗੀ ਭਲੀ ਹੱਸਦੀ ਕਰਕੇ ਸ਼ਰਾਰਤ ਕਿੱਥੋਂ ਤੇਰੇ ਪਿਆਰ ਦੀਆਂ ਪੈ ਗਈਆਂ ਗੁਜ਼ਾਰ ਹਾਸਿਆਂ ਨੂੰ ਰੱਖ ਪਾ ਤਮਾਸ਼ਿਆਂ ਨੇ ਰੋਲ ਕੇ ਕਿਹੜੇ ਕਿਹੜੇ ਦੁੱਖ ਤੈਨੂੰ ਦੱਸਾਂ ਬੋਲ ਬੋਲ ਕੇ ਤੇ ਮੈਂ ਹੀ ਝੂਠੀ ਪੈ ਜੂ ਮਾਹੀਆ ਉੱਚਾ ਨਹੀਂ ਮੰਗੋ ਬਿਲਕੁਲ ਸਮਾਂ ਤਬਦੀਲੀ ਆਪਣੇ ਆਪ ਦੇ ਵਿੱਚ ਸਮਾਂ ਤਬਦੀਲੀ ਦਾ ਨਾਮ ਰੋਜ਼ ਬਦਲਦਾ ਹੈ ਰੋਜ਼ ਸੂਰਜ ਉਦੈ ਹੁੰਦਾ ਸੂਰਜ ਰੋਜ਼ ਉਦੈ ਹੁੰਦਾ ਮਤਲਬ ਰੋਜ਼ ਹਾਲਤ ਬਦਲਦੀ ਹੈ ਹਾਲਾਤ ਬਦਲਦੇ ਮੌਸਮ ਬਦਲਦੇ ਔਰ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ ਤੁਹਾਨੂੰ ਪਤਾ ਹੀ ਹੈ ਸਾਰੇ ਪਾਸੇ ਆ ਗਏ ਸਭ ਪਾਸੇ ਮਤਲਬ ਉਹ ਜਿਹੜੀ ਖੁਸ਼ੀ ਹੈ ਨਾ ਉਹ ਚਿਹਰਿਆਂ 'ਤੇ ਨਹੀਂ ਮਤਲਬ ਉਹ ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ ਪਰ ਕਿਉਂਕਿ ਉੱਥੇ ਸਾਨੂੰ ਊਸ਼ਾ ਉੱਤਰ ਜੀ ਮਿਲ ਗਏ ਲਾਂਚ ਦੇ ਵਿੱਚ ਅਤੇ ਉਹਨਾਂ ਨੇ ਆਪਣਾ ਗਾਉਣਾ ਸ਼ੁਰੂ ਕਰ ਦਿੱਤਾ ਉੱਥੇ ਬੈਠੇ ਬੈਠੇ ਬਸ ਜਦੋਂ ਤੁਹਾਨੂੰ ਮਨਜੀਤ ਨੇ ਆਵਾਜ਼ ਮਾਰੀ ਤਾਂ ਤੁਸੀਂ ਇੱਥੇ ਬੈਠੋ ਆਪ ਉੱਥੇ ਊਸ਼ਾ ਜੀ ਆ ਊਸ਼ਾ ਉੱਤਰ ਜੀ ਅਤੇ ਉਹਨਾਂ ਨੇ ਗਾਣਾ ਗਾਇਆ ਆਪਣਾ ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ ਮੈਂ ਇੱਕ ਇੱਕ ਵਾਰੀ ਬੋਲ ਕੇ ਬੋਲਿਆ ਉਹ ਦੋ ਦੋ ਵਾਰੀ ਬੋਲਣ ਤੋਂ ਫਿਰ ਬਾਅਦ ਚ ਕਹਿ ਰਿਹਾ ਮੈਂ ਤੈਨੂੰ ਸਿਖਾ ਰਹੀ ਹਾਂ ਮੈਨੂੰ ਪਹਿਲੀ ਗੱਲ ਤਾਂ ਜਦੋਂ ਮੈਂ ਸੁਣਦਾ ਤਕਰੀਬਨ ਜਦੋਂ ਕਿਉਂਕਿ ਅੱਜ ਕੱਲ੍ਹ ਕਿਸੇ ਹੋਰ ਚੀਜ਼ 'ਤੇ ਸੁਣ ਲਈ ਉਹ ਪੈਂਦੀ ਨਹੀਂ ਪਹਿਲਾਂ ਹੁੰਦੀ ਸੀ ਟੇਪ ਲਾ ਕੇ ਸੁਣ ਕਿ ਅੱਜ ਫਲਾਣੇ ਦੀ ਟੇਪ ਆਈ ਹੈ ਹੁਣ ਤਾਂ ਚੈਨਲ 'ਤੇ ਚੱਲ ਰਿਹਾ ਹੁੰਦਾ ਨਾ ਜਿਹੜਾ ਬੰਦਾ ਸਾਹਮਣੇ ਨਜ਼ਰ ਆਈ ਗਿਆ ਤਾਂ ਸੁਣੀ ਜਾ ਰਹੇ ਔਰ ਉਹਨਾਂ ਨੂੰ ਦੇਖ ਕੇ ਪਤਾ ਲੈਂਦੇ ਕਈ ਵਾਰੀ ਅੱਛੀ ਲੱਗਦੀ ਹੈ ਗੱਲ ਕਿ ਮੇਰਾ ਦਿਲ ਕਰਦਾ ਮੈਂ ਤੁਹਾਨੂੰ ਗੱਲ ਕਰਵਾਓ ਮੈਂ ਇਸਦੀ ਤਾਰੀਫ ਕਰਨੀ ਹੈ ਆਦਮ ਮੈਂ ਆਦਮ ਸਤਕਾਰ ਦੇ ਨਾਲ ਪਰ ਮੈਂ ਜਦੋਂ ਮੈਂ ਆਪਣਾ ਉਸਦਾ ਗਾਣਾ ਸੁਣਿਆ ਸੀ ਸਿੱਧੂ ਮੂਸੇਵਾਲ ਸਾਹਿਬ 5'10" ਜਿਹੜਾ ਉਹਨਾਂ ਦਾ ਗੀਤ ਸੀ ਮੈਂ 6'2" 5'10" ਆਪਣੀ ਮਾਹੌਲ ਲਈ ਉਹਨਾਂ ਨੇ ਜਿਹੜਾ ਗਾਇਆ ਸੀ ਉਹ ਇੰਨਾ ਪਿਆਰਾ ਲੱਗਿਆ ਮੈਨੂੰ ਗੁਰਿਕ ਨੇ ਸੁਣਾਇਆ ਗੱਡੀ ਦੇ ਵਿੱਚ ਅਸੀਂ ਦੋਨੋਂ ਜਾਣੇ ਜਾ ਰਹੇ ਸੀ ਟੀਜਰ ਬੰਦ ਮੰਗੀ ਅਤੇ ਉਹ ਸੁਣਦੇ ਸੁਣਦੇ ਮੈਂ ਪਿਆ
ਪਿਆਰ ਦੀ ਖੂਬਸੂਰਤ ਸ਼ਬਦ ਹੋਏ ਆ, ਇਹਨਾਂ ਖੂਬਸੂਰਤ ਰੋਮਾਂਟਿਕਸ ਆ, ਉਹਦੇ ਜਿਹੜੀ ਮੀਟਰ ਹੈ ਉਹਦਾ ਪ੍ਰੋਪਰ ਇਹਨਾਂ ਤੋਂ ਤੋਲੇ ਆ ਸਹੀ। ਮੈਂ ਕਿਹਾ ਇਹਦੇ ਨਾਲ ਗੱਲ ਕਰਵਾ, ਉਹ ਕਿਤੇ ਕੁਦਰਤੀ ਮਿਲ ਗਿਆ, ਉਹ ਮਿਲ ਗਿਆ ਜਦੋਂ ਇੰਨਾ ਖੁਸ਼ ਹੋਇਆ ਮੈਂ ਯਾਰ ਕਮਾਲ ਹੈ। ਮੈਂ ਕਿਹਾ ਤੇਰੇ ਮਾਤਾ ਸ਼੍ਰੀ ਨੂੰ ਬਹੁਤ ਬਹੁਤ ਮੇਰਾ ਪ੍ਰਣਾਮ ਕਰ। ਮੈਂ ਕਿਹਾ ਉਹ ਜਦੋਂ ਮੈਂ ਉਹਦੇ ਨਾਲ ਗੱਲ ਕਰਦਾ ਸੀ ਤੇ ਮਾਤਾ ਸ਼੍ਰੀ ਨੂੰ ਬਹੁਤ, ਮੈਂ ਕਿਹਾ ਮਾਤਾ ਸ਼੍ਰੀ ਦੇ ਆਸ਼ੀਰਵਾਦ ਨਾਲ ਕਿਰਪਾ ਹੋਈ ਤੋੜਨੇ ਖੁਸ਼ੀ ਇਸ ਤੋਂ ਵੱਡੀ ਕੀ ਹੋ ਸਕਦੀ ਹੈ? ਜੇ ਤੁਹਾਡਾ ਨਾਮ ਕਿਸੇ ਕਲਾਕਾਰ ਨੇ ਆਪਣੇ ਗੀਤ ਦੇ ਵਿੱਚ ਪਾ ਲਿਆ ਤਾਂ ਇਹਦਾ ਮਤਲਬ ਹੈ ਕਿ ਮੇਰਾ ਸਰਤਾਜ ਕਿਸ ਜਗ੍ਹਾ 'ਤੇ ਪਹੁੰਚਿਆ, ਉਹਨਾਂ ਦੇ ਦਿਲ ਦੇ ਅੰਦਰ ਕਿਸ ਗਹਿਰਾਈ ਹੋਈ। ਬਸ ਇਹੀ ਮੈਂ ਬੇਸ਼ਕ ਖਤਰਨਾਕ ਲਿਆ ਕਿਸੇ ਕੋਲ ਅਬਜ਼ਰਵੇਸ਼ਨ ਹੈ ਕਿ ਉਹ ਵਧੀਆ ਐਕਟਰ ਹੋ ਸਕਦਾ, ਉਹ ਵਧੀਆ ਡਾਇਰੈਕਟਰ ਹੋ ਸਕਦਾ, ਕਿਉਂਕਿ ਕਿਸੇ ਕਿਰਦਾਰ ਨੂੰ ਦਿਖਾਉਣਾ, ਜੇ ਉਹਦੇ ਕੋਲ ਅਬਜ਼ਰਵੇਸ਼ਨ ਨਹੀਂ ਤਾਂ ਕਿਰਦਾਰ ਜਵਾਬ। ਸੋ ਮੇਰੀ ਜਿਹੜੀ ਤੁਸੀਂ ਗੱਲ ਪੁੱਛੀ ਹੈ ਨਾ ਕਿ ਇਹਨਾਂ ਤੋਂ ਬਣਾ, ਕਿਉਂਕਿ ਇਹਨਾਂ ਨੂੰ ਸਟੋਰੀ ਬਾਰੇ ਜਦੋਂ ਜਿਹੜੀ ਵੀ ਸਟੋਰੀ, ਕਿਉਂਕਿ ਆਪ ਡਾਇਰੈਕਟਰ ਹੋਣ ਦੇ ਨਾਤੇ ਇਹਨਾਂ ਦੇ ਅੰਦਰੋਂ ਬਰੀਕੀਆਂ ਇਹਨਾਂ ਨੂੰ ਪਤਾ, ਮਗਰ ਮੈਂ ਸਿਰਫ ਗਾਣੇ ਲਿਖਣ ਵਾਲਾ ਅਤੇ ਗਾਣੇ ਗਾਉਣ ਵਾਲਾ। ਮੈਂ ਤਾਂ ਹੀ ਮੈਂ ਫਿਲਮ ਤੋਂ ਭੱਜਦਾ ਕਿ ਮੈਂ ਫਿਲਮ ਨਹੀਂ ਕਰਦਾ, ਕਿਉਂਕਿ ਮੈਨੂੰ ਪਤਾ ਨਹੀਂ ਲੱਗਦਾ ਕਿ ਜਿਹੜਾ ਉਹ ਕਿਰਦਾਰ ਸੀਗਾ, ਮੈਂ ਜਦੋਂ ਡਾਇਲਾਗ ਬੋਲ ਰਿਹਾ ਮੈਂ ਆਪਣੇ ਤਰੀਕੇ ਨਾਲ ਡਾਇਲਾਗ ਲਿਖ ਕੇ ਲਿਖ ਕੇ ਲਿਆ। ਮੈਂ ਅਤੇ ਮੇਰਾ ਹੋਰ ਇੱਕ ਦੂਜਾ ਮੁੰਡਾ ਅਸਿਸਟੈਂਟ ਸੀਗੇ ਤੁਹਾਡਾ ਕਸ਼ਮੀਰ ਗਿੱਲ, ਜਿਹੜਾ ਸਾਡੀ ਫਿਲਮ ਫੇਸ ਹੋਇਆ ਪਰਦੇਸ ਦੇ ਵਿੱਚ, ਅਤੇ ਉਹਨਾਂ ਨੇ ਕੇ ਪੀ ਐੱਸ ਗਿੱਲ ਦਾ ਰੋਲ ਨਿਭਾਇਆ ਸੀ, ਉਸ ਤਰ੍ਹਾਂ ਪੁਲਿਸ ਅਫਸਰ। ਅਤੇ ਜਦੋਂ ਅਸੀਂ ਦੂਰੇ ਬੈਠੇ ਗੱਡੀ ਦੇ ਵਿੱਚ, ਜਿਹੜੀ ਵਹਿਤੀ ਲੈਣ ਉਹਦੇ ਵਿੱਚ ਅਸੀਂ ਡਾਇਲਾਗ ਕਰਾਂਗੇ ਮਨੋਜ ਔਰ ਇਹ ਡਾਇਰੈਕਟਰ ਔਰ ਸਲੀਮ ਸਾਡਾ ਡਾਇਰੈਕਟਰ ਜਿਹੜਾ ਵਾਈ, ਇਹ ਤਿੰਨੇ ਬੈਠੇ ਕਹਿੰਦਾ ਮੈਂ ਤਾਂ ਦੋ ਲਾਈਨਾਂ ਦਾ ਮਤਲਬ ਵਨ ਲਾਈਨਰ ਹੈ ਜਿਹੜੇ ਸਲੀਮ ਸਾਹਿਬ ਵਨ ਲਾਈਨਰ ਸੀ, ਵਨ ਲਾਈਨਰ ਦੇ ਕਮਾਲ ਕਰ, ਤੂੰ ਬੜੀ ਸੋਹਣੀ ਹੈ ਅਤੇ ਮੈਨੂੰ ਬੜੀ ਭੁੱਖ ਲੱਗੀ,
ਕਿਹਦੇ ਬਾਬਾ ਦਾ ਟੈਲੈਂਟ ਸੀ? ਸ਼ਿੰਦੇ ਬਾਬਾ ਦਾ ਟੈਲੈਂਟ ਸੀ ਬਾਬਾ ਜੀ ਉਹਨਾਂ ਦਾ ਕੀ ਨਾਮ ਸੀ? ਉਹਨਾਂ ਦਾ ਰਘਵੀਰ ਯਾਦਵ। ਰਘਵੀਰ ਯਾਦਵ ਦੀ ਟੌਪ ਤੇ ਆਰਟ ਬੜੀ ਸੋਹਣੀ ਮੇਰੇ ਬਿਲਕੁਲ ਆਈ ਹੈ ਉਹਦੇ ਨਾਲ। ਅਸੀਂ ਉਹਦੇ ਨਾਲ ਲਿਖ ਕੇ ਲੈ ਗਏ ਤੇ ਪੂਰਾ ਅਸੀਂ ਲੈ ਕੇ ਪੇਸ਼ ਕੀਤਾ ਆਪਣਾ ਚਿੱਠਾ। ਜਦੋਂ ਪੇਸ਼ ਕੀਤਾ ਤਾਂ ਕਹਿੰਦੇ ਪਰ ਇਹ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਜਿਹੜੀ ਪਿਛਲਾ ਜਿਹੜਾ ਕਰੈਕਟਰ ਆ ਰਿਹਾ ਹੈ ਉਹਨੇ ਕੀ ਬੋਲਣਾ, ਉਹਦੀ ਕੀ ਕਹਾਣੀ ਹੈ। ਤੁਸੀਂ ਆਪਣੀ ਕਹਾਣੀ ਲਿਖ ਕੇ ਲੈ ਕੇ ਆ ਗਏ, ਆਪਣੇ ਡਾਇਲੋਗ ਵਧੀਆ ਬਣਾਉਣ ਵਾਸਤੇ ਲੈ ਕੇ ਆਏ, ਮਗਰ ਫਿਲਮ ਦੇ ਲਈ ਇਹ ਜ਼ਰੂਰੀ ਹੈ। ਫਿਲਮ ਦੇ ਲਈ ਉਹ ਜ਼ਰੂਰੀ ਹੈ ਕਿ ਉਹਦਾ ਕਿਰਦਾਰ ਜਿਹੜਾ ਹੈ ਇਸ ਦੇ ਵਿੱਚ ਉਹਦਾ ਕਿੰਨਾ ਨਾਮ, ਉਹਦਾ ਕਿੰਨਾ ਕੰਮ ਹੈ ਔਰ ਕਿਸਾ ਕੰਮ। ਸੋ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਇਸ ਕਰਕੇ ਮੈਨੂੰ ਪੁੱਛਣਾ ਜ਼ਰੂਰੀ ਹੈ, ਮੈਨੂੰ ਕਿਸੇ ਦੀ ਰਾਏ ਲੈਣੀ ਜ਼ਰੂਰੀ ਹੈ ਔਰ ਇਸ ਤੋਂ ਬਾਅਦ ਲੈ ਰਹਿ ਮੈਂ ਹੋਰ ਕੀ ਕਰ। ਮੈਨੂੰ ਮਾਰ ਕੁਟਾਈ ਦਾ ਕੰਮ ਦੇ ਦਿਓਗੇ ਤੇ ਉਹ ਕਹਿਣਗੇ ਯਾਰ ਗੁਰਦਾਸ ਬਾਬੂ ਇਹ ਚੰਗਾ ਨੀ ਲੱਗਦਾ ਯਾਰ, ਇਹ ਕੁੜਦਾ ਬੰਦੇ ਚੰਗਾ ਨੀ ਲੱਗਦਾ, ਕਿਉਂਕਿ ਮੇਰਾ ਸੁਭਾਅ ਆ। ਮੈਨੂੰ ਲੋਕ ਇਸ ਤਰ੍ਹਾਂ ਦੀ ਇੱਜ਼ਤ ਔਰ ਪਿਆਰ ਸਤਿਕਾਰ ਦੇ ਚੁੱਕੇ ਨੇ, ਕਿਉਂ ਬਾਬੇ ਵਾਲਾ ਜਿਹੜਾ ਸ਼ਬਦ ਹੈ ਨਾ ਬਾਬੇ, ਉਹ ਮੇਰੇ ਅੰਦਰ ਹੁੰਦਾ ਉਹ ਜੇ ਕਿਸੇ ਨੂੰ ਇਸ ਤਰ੍ਹਾਂ ਵੀ ਕਰੂੰਗਾ ਜੋ ਅੱਛਾ ਨਹੀਂ ਲੱਗੇ। Thank you so much. ਇੱਕ ਵਾਰੀ ਫਿਰ ਬੋਲ। ਕਹਿੰਦੇ ਸੀ ਗਾਇਕੀ, ਇੱਕ ਵਾਰੀ ਫਿਰ ਮਾਈਕ ਦੇ ਦੋ, ਮਾਈਕ ਦਰਾਂ ਨੇੜੇ ਕਰ। ਜੀ ਸਤਿ ਸ਼੍ਰੀ ਅਕਾਲ। ਇਹ ਬਚਪਨ ਦੇ ਦਿਨਾਂ ਦੀ ਗੱਲ ਹੈ, ਜਦੋਂ 7-8 ਸਾਲ ਦਾ ਬੱਚਾ ਹੁੰਦਾ ਉਸਦੇ ਕਿਉਂਕਿ ਜੋ ਕੁਛ ਸੁਣਦਾ ਹੁੰਦਾ। ਮੈਂ ਉਸ ਵੇਲੇ ਲਾਲਚੰਦ ਯਮੁਨਾ ਜੀ ਜਿਹੜੇ ਗੀਤ ਆ ਉਹਨਾਂ ਦੇ ਵਿੱਚੋਂ ਮੈਂ ਉਹਨਾਂ ਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ, ਸੇਮ ਮੀਟਰ 'ਤੇ ਮੈਂ ਉਹ ਲਿਖਣਾ ਔਰ ਕੋਸ਼ਿਸ਼ ਕਰਨਾ, ਮੈਚ ਕਰਨਾ ਔਰ ਉਸਨੂੰ ਗਾ ਕੇ ਦੇਖਣਾ, ਫਿੱਟ ਹੋ ਜਾਂਦਾ ਸੀ।
ਸਮਰ ਪਹਿਲਾ ਗੀਤ ਸੀਗਾ, ਮੈਂ ਗੀਤ ਜਿਹੜਾ ਸੀਗਾ ਲੋਕ ਗੀਤ ਦੀ ਲਾਈਨ ਸੀ, ਜੱਟਾਂ ਤੇਰੀ ਜੂਣ ਬੁਰੀ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ, ਇਹ ਮੈਂ ਉਸ ਗੀਤ ਦੀ ਤਰਜ਼ ਤੇ ਬਣਾਇਆ ਸੀਗਾ। ਲਾਲ ਚੰਦ ਜਰਮਾ ਜੀ ਨੇ ਉਹਨਾਂ ਦੀ ਤਰਜ਼ ਦੇ ਉੱਤੇ ਮੈਂ ਗੀਤ ਬਣਾ ਕੇ ਉਹਨੂੰ ਲਿਖਿਆ, ਪੂਰਾ ਲਿਖ ਲਿਆ। ਔਰ ਮੇਰੇ ਚਾਚਾ ਜੀ ਉੱਪਰ ਚੁਬਾਰੇ ਦੇ ਆਏ, ਕਹਿੰਦਾ ਕੀ ਲਿਖ ਰਿਹਾ? ਮੈਂ ਕਹਿੰਦਾ ਗੀਤ ਲਿਖ, ਕਹਿੰਦਾ ਸੁਣਾ। ਮੈਂ ਜਦੋਂ ਉਹਨੂੰ ਸੁਣਾਇਆ, ਉਹਨੇ ਦਿਲ ਦੇ ਵਿੱਚ ਰੱਖੀ ਗੱਲ। ਰਾਤ ਨੂੰ ਰਾਮਲੀਲਾ ਦੇਖਣ ਗਏ ਵਿੱਚ ਅਸੀਂ, ਔਰ ਮੇਰੇ ਚਾਚਾ ਜੀ ਨੇ ਸਟੇਜ ਸੈਕਟਰੀ ਨਾਲ ਗੱਲ ਕੀਤੀ, ਕਹਿੰਦਾ ਯਾਰ ਸਾਡਾ ਮੁੰਡਾ ਗਾਊਗਾ, ਗਾਉਣ ਦੇ ਦਿਓ, ਕਹਿੰਦੇ ਬੁਲਾ ਲਓ ਕੋਈ ਬੱਚਾ ਹੁੰਦਾ। ਅਤੇ ਮੈਂ ਪਹਿਲੀ ਵਾਰੀ ਬਾਈਕ 'ਤੇ ਗਾਇਆ ਸੀ ਰਾਮਲੀਲਾ ਦੀ ਸਟੇਜ, ਆਪਣੇ ਬਣਾਏ ਹੋਏ ਬੋਲ, ਆਪਣੇ ਲਿਖੇ ਹੋਏ ਬੋਲ, ਆਪਣੇ ਤਰੀਕੇ ਨਾਲ ਕੰਪੋਜੀਸ਼ਨ ਉਹਨਾਂ ਦੀ, ਤਰਜ਼ ਉਹਨਾਂ ਦੀ। ਮਗਰ ਉਸ ਵੇਲੇ ਕਿਉਂਕਿ ਉਸਨੂੰ ਆਪਣੇ ਆਪ ਨੂੰ ਵੀ ਬਣਾਉਣਾ ਆਉਂਦਾ ਸੀ, ਮਗਰ ਮੈਨੂੰ ਤਾਂ ਦੋਨੇ ਚੀਜ਼ਾਂ ਕੁਦਰਤ ਨੇ ਦਿੱਤੀਆਂ, ਮੇਰੀ ਆਵਾਜ਼ ਵੀ, ਮੇਰੀ ਗਾਇਕੀ ਵੀ, ਕਿਉਂਕਿ ਮੈਂ ਸਿੱਖਣ ਦੀ ਕੋਸ਼ਿਸ਼ ਵੀ ਕਰਦਾ ਰਿਹਾ, ਕਿਸੇ ਗੁਰੂ ਵੀ ਧਾਰਨ ਕੀਤਾ, ਮਗਰ ਮੈਂ ਸਿੱਖਿਆ ਕਿਸੇ ਤੋਂ, ਕਿਉਂਕਿ ਟਾਈਮ ਹੀ ਨਹੀਂ ਮਿਲਿਆ, ਕਿਉਂਕਿ ਇੰਨੀ ਮਸਰੂਫੀਅਤ ਰਹੀ, ਇੰਨੀ ਚੱਲ ਸੋ ਚੱਲ ਰਹੀ, ਇੰਨੀ ਚੱਲ ਸੋ ਚੱਲ ਰਹੀ, ਕਦੇ ਇੱਧਰ ਚੱਲ, ਕਦੇ ਉੱਧਰ ਚੱਲ, ਕਦੇ ਉੱਧਰ ਚੱਲ, ਰੱਬ ਨੇ ਕਹਿਣਾ ਚੱਲ ਉੱਧਰ ਚੱਲ। ਸੋ ਇਸੇ ਤਰ੍ਹਾਂ ਹੀ ਰਿਹਾ। ਔਰ ਰਾਮਲੀਲਾ ਦੀ ਸਟੇਜ 'ਤੇ ਫਿਰ ਜਦੋਂ ਸਵੇਰੇ ਸਵੇਰੇ ਜਦੋਂ ਅਸੀਂ ਨਿਕਲੇ ਸਕੂਲ ਲਈ ਬਸਤਾ ਲੈ ਕੇ, ਅਤੇ ਉਹ ਰਾਜਸਥਾਨੀ ਕੁੜੀਆਂ ਸੀਗੀਆਂ, ਉਹ ਸਾਨੂੰ ਦੇਖ ਕੇ ਮਤਲਬ ਕਹਿਣ ਲੱਗ ਗਈ, ਜੱਟਾ ਤੇਰੀ ਮੈਂ ਤਾਂ ਉਦੋਂ ਪ੍ਰਚਲਿਤ ਹੋ ਗਿਆ ਸੀ। ਕਲਾਕਾਰ ਨੂੰ ਕਿੰਨੀ ਮਤਲਬ ਤਸਕੀਨ ਔਰ ਤਸੱਲੀ ਹੁੰਦੀ ਹੈ ਜਦੋਂ ਉਹਦਾ ਕੋਈ ਨਾਂ ਲੈ ਕੇ ਬੁਲਾਵੇ ਔਰ ਉਹਦੇ ਗਾਣੇ ਦੇ ਬੋਲ ਬੋਲਣ ਲੱਗ ਜਾਂਦੇ, ਉਹ ਪਾਪੂਲਰ ਹੋ ਗਿਆ। ਮੈਂ ਤਾਂ ਉਦੋਂ ਹੀ ਪਾਪੂਲਰ ਹੋ ਗਿਆ ਸੀ, ਤਾਂ ਹੀ ਫਿਰ ਮੇਰਾ ਹੌਸਲਾ ਵਧਿਆ ਹੋਰ ਲਿਖਣ ਦਾ, ਹੋਰ ਲਿਖਣ ਦਾ। ਮੇਰੇ ਬਾਬਾ ਜੀ ਮੈਨੂੰ ਕੰਠਾ ਪਾ ਕੇ ਜਦੋਂ ਵੀ ਕਿਸੇ ਦੀ ਬਰਾਤ ਹੁੰਦੀ ਸੀ ਜਿਹਦੇ 'ਚ ਸਾਨੂੰ ਬੁਲਾਇਆ ਜਾਂਦਾ ਸੀ, ਮੇਰੇ ਦਾਦਾ ਮੇਰੇ ਗਲ 'ਚ ਕੰਠਾ ਪਾਉਂਦੇ ਸੀ ਛੋਟੇ ਹੁੰਦੇ, ਔਰ ਕੰਠਾ ਪਵਾ ਕੇ ਲੈ ਕੇ ਜਾਣਾ, ਚਾਦਰਾ ਬੰਨਿਆ ਹੋਣਾ, ਮੇਰੇ ਕੁਦਰ ਕੁੜਤਾ ਪਾਇਆ ਹੋਣਾ, ਨਵੇਂ ਬਣਾਏ ਹੁੰਦੇ ਸੀ, ਅਤੇ ਉੱਥੇ ਜਾ ਕੇ ਮੈਨੂੰ ਕਹਿਣਾ ਮਾਈਕ ਦੇ ਉੱਤੇ ਗਾਊਂਗਾ। ਫਿਰ ਮੈਂ ਕਵਿਸ਼ਰ ਹੀ ਗਾਉਂਦਾ ਹੁੰਦਾ ਸੀ, ਕਰਨੈਲ ਸਿੰਘ ਕਵਿਸ਼ਰ ਹੋਇਆ। ਸੋ ਇਸ ਤਰ੍ਹਾਂ ਚੀਜ਼ਾਂ ਬਣਦੀਆਂ ਗਈਆਂ, ਪਰਮਾਤਮਾ ਨੇ ਬਖਸ਼ਿਸ਼ ਕੀਤੀ। ਆਪਣੇ ਬਾਬੇ ਸਾਰਿਆਂ ਨੂੰ ਕਰੋ, ਜੇ ਥੋੜਾ ਜਿਹਾ ਪਿੱਛੇ ਰੌਲਾ ਜਾਂ ਸ਼ਾਂਤ ਹੋ ਜਾਏ ਨਾ। ਇਹ ਜਿਹੜਾ ਗੀਤ ਹੈ ਇਹਦੇ ਵਿੱਚ ਆਲਰੇਡੀ ਮੈਂ ਗਾਇਆ ਵੀ ਪਹਿਲਾਂ ਸਟੇਜ ਦੇ ਉੱਤੇ, ਪਰ ਹੁਣ ਇਸ ਵੇਲੇ ਜਿਹੜੇ ਰਿਕਾਰਡ ਕੀਤਾ ਹੈ ਜਿਤੇਂਦਰ ਸ਼ਾਹ ਜੀ ਨੇ ਉਸਦਾ ਮਿਊਜ਼ਿਕ ਦਿੱਤਾ। ਔਰ ਇਹ ਗੀਤ ਜਿਹੜੀਆਂ ਗੱਡੀਆਂ ਵਾਲੀਆਂ ਜਿਹੜੇ ਹੁੰਦੇ ਆ ਗੱਡੀਆਂ ਵਾਲੇ ਵਣਜਾਰੇ ਵਣਜਾਰੇ ਜਿਹੜੇ ਕਹਿੰਦੇ ਬੱਠਲਾਂ ਨੂੰ ਥੱਲੇ ਦਵਾ ਲਓ, ਤਕੜੇ ਸਿੱਧੇ ਕਰਵਾ ਲਓ, ਦਾਤੀਆਂ ਦੇ ਦੰਦੇ ਕਢਵਾ ਲਓ, ਹੈ ਨਾ, ਉਹ ਸਭ ਤੋਂ ਪੁਰਾਣੇ ਆਰੀਅਨਸ ਨੇ ਆਪਣੇ, ਅਸਲੀ ਆਰੀਅਨਸ ਉਹ ਹੈ
ਜਿਨ੍ਹਾਂ ਨੇ ਘਰ ਹੀ ਨਹੀਂ ਬਣਾਏ ਉਹ ਗੱਡੀਆਂ 'ਤੇ ਰਹਿੰਦੇ, ਗੱਡੀਆਂ 'ਤੇ ਘਰ ਬਣ ਜਾਰਿਆਂ ਦੇ ਹੁੰਦੇ ਨੇ, ਰਾਤੀ ਜਿਹੜੇ ਜਾਗਦੇ ਉਹ ਤਾਰਿਆਂ ਦੇ ਹੁੰਦੇ ਨੇ, ਪਿਆਰ ਜਿਹੜੇ ਕਰਦੇ ਉਹ ਸਾਰਿਆਂ ਦੇ ਹੁੰਦੇ। ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਕੇ ਬਾਬੇ ਉਹਨਾਂ ਦੇ ਦੰਦਾਂ ਵਿੱਚ ਜਿਹੜੀਆਂ ਵੇਖਾਂ ਲੱਗੀਆਂ ਨਾ, ਸੋਨੇ ਦੀਆਂ ਵੇਖਾਂ ਲੱਗੀਆਂ, ਉਹਨਾਂ ਨੂੰ ਦੇਖ ਕੇ ਗੀਤ ਲਿਖਿਆ। ਚਿੱਟੇ ਚਿੱਟੇ ਦੰਦਾਂ ਵਿੱਚ ਸੋਨੇ ਦੀਆਂ ਮੇਖਾਂ, ਸੋਨੇ ਦੀਆਂ ਮੇਖਾਂ ਬਣ ਯਾਰਨਾ ਦੇ ਦੇਖਾਂ, ਉਹ ਚਿੱਟੇ ਚਿੱਟੇ ਦੰਦਾਂ ਵਿੱਚ ਸੋਨੇ ਦੀਆਂ ਮੇਖਾਂ, ਸੋਨੇ ਦੀਆਂ ਮੇਖਾਂ ਬਣ ਯਾਰਨਾ ਦੇ ਦੇਖਾਂ, ਅੱਖੀ ਡਿੱਠਿਆਂ ਨੂੰ ਕੀ ਕਰੀਏ, ਅੱਖੀ ਡਿੱਠਿਆਂ ਨੂੰ ਕੀ ਕਰੀਏ, ਹੱਸਣੇ ਦੀ ਜਾਚ ਭੁੱਲ ਗਈ, ਉਹ ਦੰਦਾਂ ਚਿੱਟਿਆਂ ਨੂੰ ਕੀ ਕਰੀਏ, ਉਹ ਦੰਦਾਂ ਚਿੱਟਿਆਂ ਨੂੰ ਕੀ ਕਰੀਏ, ਚਿੱਟਿਆਂ ਨੂੰ ਕੀ ਕਰੀਏ। ਸੌ ਹੁਸਨ ਆਦਮੀ, ਹਜ਼ਾਰ ਹੁਸਨ ਕੱਪੜਾ, ਲੱਖ ਹੁਸਨ ਜ਼ੇਵਰ, ਕਰੋੜ ਹੁਸਨ ਨਖਰਾ, ਉਹ ਗਹਿਣੇ ਗੱਟਿਆਂ ਨੂੰ ਕੀ ਕਰੀਏ, ਗਹਿਣੇ ਗੱਟਿਆਂ ਨੂੰ ਕੀ ਕਰੀਏ, ਉਹ ਸੱਗੀ ਫੁੱਲ ਬਹਿ ਗਏ ਰੁੱਸ ਕੇ, ਉਹ ਸੱਗੀ ਫੁੱਲ ਬਹਿ ਗਏ ਰੁੱਸ ਕੇ, ਨੱਥ ਟਿੱਕਿਆਂ ਨੂੰ ਕੀ ਕਰੀਏ, ਉਹ ਨੱਥ ਟਿੱਕਿਆਂ ਨੂੰ ਕੀ ਕਰੀਏ, ਉਹ ਨੱਥ ਟਿੱਕਿਆਂ ਨੂੰ ਕੀ ਕਰੀਏ, ਉਹ ਦੰਦਾਂ ਚਿੱਟਿਆਂ ਨੂੰ ਕੀ ਕਰੀਏ, ਉਹ ਮੁੰਡੇ ਚਿੱਟਿਆਂ ਨੂੰ ਕੀ ਕਰੀਏ, ਉਹ ਗੋਰੇ ਚਿੱਟਿਆਂ ਨੂੰ ਕੀ ਕਰੀਏ, ਝਾਂਜਰਾਂ ਚ ਉਡਾਉਂਦਾ ਕੋਈ। ਥੈਂਕ ਯੂ ਫੋਰ ਲਿਸਨਿੰਗ। ਥੈਂਕ ਯੂ ਸੋ ਮਚ।